प्रोग्राम सिंह सूर में देख रही देश विदेश की संगत नूं वाहिगुरु जी का खालसा वाहिगुरु जी की फतेह। अज प्रोग्राम सिंह सूर में दे तहत असीं पहुंचे हां राजस्थान के जिला गंगानगर के पिंड 16 FF जिहड़ा कि शहीद भाई सुखदेव सिंह सुखा का पिंड है। इस पिंड के नज़दीक ही जेकर गल की जाए तो खब्बे पासे नूं जेकर तुसीं 10 किलोमीटर जाते जे तो गज सिंहपुरा नाम का एक शहर आता है। तो जेकर सज्जे पासे की गल करां तां 6 किलोमीटर के उत्ते जोरावर स्टेशन है ते तहसील जिहड़ी आ ओह करनपुरा आ। सो अज असीं पहुंचे हाँ 16 FF राजस्थान दे विच पिंड है शहीद भाई सुखदेव सिंह सुखा दा ते उहनां दी याद दे विच जदों असीं इस सड़क नूं मुड़दे हाँ तां गेट एक उसारिया जा रहा है शहीद भाई सुखदेव सिंह सुखा ते शहीद भाई हरजिंदर सिंह जिंदा दी याद दे विच। सो उहनां दे पिंड चलांगे ते जाके परिवारक मैंबरां नाल गलबात करांगे ते जाणांगे शहीद भाई सुखदेव सिंह सुखा होरां दे जीवन दियां कुछ गल्लां बातां ते उहनां दे परिवारक मैंबरां नाल गलबात करके जाणांगे कि किस तरह उहनां दा जीवन बतीत होया किवें उह इस राह दे उत्ते तुरे ते उहनां ने शहीदी प्राप्त कीती है शहीद भाई सुखदेव सिंह सुखा ते शहीद भाई हरजिंदर सिंह जिंदा होरां दी याद दे विच इक गेट पिंड दे जदों सड़क जिहड़ी आ स्टार्ट हुंदी आ तां उत्थे बनाया जा रहा जिहड़ा कि अजे उसारी अधीन है ते कुछ एक दिनां तक इह बण के तैयार हो जाएगा। सो आओ तुहानूं लै के चलदे हां उहनां दे पिंड 16 FF अते परिवारक मैंबरां नाल करदे हां गलबात। सूरबीर योधे जिन्हां ने हरिमंदर साहब दा बदला लिया जिन्हां ने दिल्ली घल्लू घारे दे जो मुख दोषी सन अर्जन दास ते ललत माकन ਉਹਨਾਂ ਨੂੰ ਮੌਤ ਦੀ ਗੱਡੀ ਚੜਾਉਣ ਵਾਲੇ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਸੁਖਦੇਵ ਸਿੰਘ ਜੀ ਸੁੱਖਾ ਉਹ ਸੂਰਬੀਰ ਯੋਧਿਆਂ ਨੇ ਕਿਵੇਂ ਕੌਮ ਦੀ ਸੇਵਾ ਕੀਤੀ ਸੇਵਾ ਕਰਦਿਆਂ ਕਰਦਿਆਂ ਜਦੋਂ ਆਪਣੇ ਹੀ ਵਿੱਚੋਂ ਆਪਣੇ ਗਦਾਰ ਬਣ ਕੇ ਉਹਨਾਂ ਸੂਗਾਂ ਨੂੰ ਗ੍ਰਿਫਤਾਰ ਕਰਵਾਇਆ ਹੈ ਤੇ ਸ਼ਹੀਦੀ ਵਰਨ ਵਾਸਤੇ ਫਾਂਸੀ ਦੇ ਤਖ਼ਤੇ ਦੇ ਉੱਤੇ ਕਿਵੇਂ ਚੜੇ ਨੇ ਤੇ ਕਿਵੇਂ ਸੇਵਾ ਕੀਤੀ ਐਵੇਂ ਬੇਨਤੀ ਕੀਤੀ ਜਾ ਰਹੀ ਹੈ। इस वेले पहुँच चुके हैं प्रोग्राम सिंह सूरमे दे विच सिंह सूरमे शहीद भाई सुखदेव सिंह सुखा होर दे घर ते उन्हां दा पिंड ये जिहड़ा पिंड आ इसका नाँ आ 16 FF राजस्थान जिला गंगानगर। सो उन्हां दे घर दे बाहर असीं खड़े हाँ ते आओ घर दे अंदर चलते हैं ते परिवारक मैंबरां दे नाल करदे हाँ गलबात शहीद भाई सुखदेव सिंह सुखा जी दे संबंध विच। Thank you.
प्रोग्राम सिंह सुरमे दे विच असीं अज पहुंचे हाँ महान शहीद भाई साहब भाई सुखदेव सिंह जी सुखा जिन्हां दी 9 अक्तूबर 1992 नूं शहीदी हुई ते उन्हां दे नाल भाई साहब भाई हरजिंदर सिंह जिंदा दोनों ही सुरमिआं ने फांसी दे रस्से नूं हसदिआं हसदिआं चुम लिया अते कौम दा नाम रोशन कीता अते उन्हां लोगां नूं सोधा लाया जिन्हां ने सिखां दे उत्ते हमले किए दरबार साहब ते अटैक दी व्योंत बुणी सो अज असीं उन्हां दे परिवारक मैंबरां दे नाल गलबात करांगे ते जाणांगे कि किस तरह दे नाल भाई साहब आम जीवन दे विच विचरदे सन ते उन्हां नूं जद फांसी होनी सी तां उस तों पहलां परिवारक मैंबर जद मुलाकात करन वास्ते जांदे सी तां किस तरह दीआं गल्लां भाई साहब भाई सुखदेव सिंह जी करिआ करदे सन सो मेरे नाल उन्हां दा भतीजा सरदार रमनदीप सिंह ने उन्हां नाल गलबात करांगे ते उन्हां तों जाणांगे कि भाई साहब दे नाल उन्हां दी भी कदे कोई मुलाकात हुई जां किस तरह गल्लां बातां करिआ करदे सन गलबात शुरू करन तों पहलां भाई साहब नाल फतेह दी सांझ पावांगे भाई साहब जी वाहिगुरू जी का खालसा वाहिगुरू जी की फतेह भाई साहब जी सब तों पहलां इह जानना चाहांगे कि 9 अक्तूबर नूं भाई साहब की बरसी जी मनाई जा रही है सांझे तौर के उत्ते प्रोग्राम रखे जाते हैं गदली दे विच भी दोनों ही सुरमिआं की बरसी जी मनाई जानी है तो उत्थे ही इस पिंड राजस्थान दे विच भी बरसी जी मनाई जानी है किन्नवी बरसी आ ते किस तरह बरसी जी मनाई जा रही है वीर जी 26वीं बरसी होने जा चाहिए उन्होंने जी जी मान लो भी 26 साल हो गए शहीद होने को 26वीं बरसी हर की जी वधिया मान लो भी बरसी रेक साल ही मनाने असी जी पहला तो मान लो भी शुरू तो असी कुल खुद आप ही मनाते सी जी हुण मान लो बाहर संजोग आ जसवीर सिंह रोडे आ जां होर भी जी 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 हुण संजोग उन्हां नाल है जी पहला जी ते बहुत हुण 3-4 साल हो गए इन्हां नूं आउंदे नूं जी ਪਹਿਲਾਂ ਤਾਂ ਖੁਦ ਹੀ ਬਰਸੀ ਆਪਣੇ ਘਰ ਜਿਵੇਂ ਹੁਣ ਮਨਾਉਂਦੇ ਸੀ ਜੀ ਜੇਕਰ ਗੱਲ ਕਰੀਏ ਭਾਈ ਸਾਹਿਬ ਦੀ ਤਾਂ ਤੁਹਾਡੇ ਪਿਤਾ ਜੀ ਜਿਹੜੇ ਸੀਗੇ ਉਹ ਵੱਡੇ ਸੀਗੇ ਭਾਈ ਸਾਹਿਬ ਤੋਂ ਹਾਂਜੀ ਵੱਡੇ ਸੀਗੇ ਜੀ ਅਤੇ ਤੁਹਾਡੇ ਪਿਤਾ ਜੀ ਜਿਹੜੇ ਆ ਉਹਨਾਂ ਦੇ ਕੀ ਹੋਇਆ ਸੀਗਾ ਤੁਸੀਂ ਦੱਸਿਆ ਕਿ ਉਹਨਾਂ ਦੀ ਵੀ ਡੈਥ ਹੋ ਚੁੱਕੀ ਆ ਹਾਂਜੀ ਹਾਂਜੀ ਉਹ ਪਹਿਲਾਂ ਉਹਨਾਂ ਦੇ ਖੇਤਾਂ 'ਚ ਸੀਗੇ ਕੰਮ ਕਰਨ ਗਏ ਸੀਗੇ ਜੀ ਉੱਥੇ ਉਹਨਾਂ ਨੂੰ ਗੋਲੀ ਲੱਗ ਗਈ ਸੀ ਅਤੇ ਮਰ ਗਏ ਸੀਗੇ ਜੀ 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 ਗੋਲੀ ਕਿਸ ਤਰ੍ਹਾਂ ਲੱਗੀ ਉਹਨਾਂ ਦੇ ਆਪ ਘਰੂ ਘਰੇਲੂ ਝਗੜਾ ਸੀ ਆਪਸ ਨੂੰ ਜੀ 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 ਜੇਕਰ ਗੱਲ ਕੀਤੀ ਜਾਵੇ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਹੋਰਾਂ ਦੀ ਤਾਂ ਤੁਸੀਂ ਉਹਨਾਂ ਨੂੰ ਮਿਲੇ ਤਾਂ ਕਿਸ ਤਰ੍ਹਾਂ ਦੀਆਂ ਗੱਲਾਂ ਉਹ ਕਰਦੇ ਸਨ ਅਤੇ ਜਦ ਤੁਸੀਂ ਉਹਨਾਂ ਨੂੰ ਮਿਲੇ ਸੀਗੇ ਤਾਂ ਕਿੰਨੀ ਉਮਰ ਸੀਗੀ ਤੁਹਾਡੀ ਉਦੋਂ ਮੈਂ ਤਾਂ 6-7 ਸਾਲ ਦਾ ਸੀਗਾ ਜੀ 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 ਹਾਂਜੀ ਉਹ ਬਹੁਤ ਚੜ੍ਹਦੀ ਕਲਾਸ 'ਚ ਰਹਿੰਦੇ ਸੀ ਉੱਥੇ ਜਦ ਜਾਂਦੇ ਸੀ ਮੁਲਾਕਾਤ ਮੈਂ ਛੋਟਾ ਜਿਹਾ ਹੁੰਦਾ ਜੀ ਜੀ ਬੱਚਿਆਂ ਦੀਆਂ ਆਦਤਾਂ ਹੁੰਦੀਆਂ ਸੀ ਉਹ ਤਾਂ ਵੀਰ ਜੀ ਜੀ ਮੰਨ ਲਓ ਛੋਟੇ ਜਿਹੇ ਹੁੰਦੇ ਮੈਂ ਜਾਣਾ ਗਿਆ ਅਤੇ ਮੈਨੂੰ ਕਹਿੰਦੇ ਵੀ ਬੇਟਾ ਵੀ ਕੀ ਖਾਏਗਾ ਜੀ ਮੈਂ ਕਿਹਾ ਚਾਚਾ ਜੀ ਮੈਂ ਤਾਂ ਇਹਨਾਂ ਆਲੂ ਵਾਲੇ ਪਰੌਂਠੇ ਖਾਊਂਗਾ ਜੀ ਜੀ ਫਿਰ ਜਦੋਂ ਅਸੀਂ ਮੁਲਾਕਾਤ ਦੂਜੇ ਦਿਨ ਕਰਨ ਗਏ ਮੈਨੂੰ ਚਾਚਾ ਜੀ ਉਹਨਾਂ ਨੇ ਮੰਨ ਲਾ ਵੀ ਆਲੂ ਵਾਲੇ ਪਰੌਂਠੇ ਮੱਖਣ ਦੀਆਂ ਟਿੱਕੀਆਂ ਨਾਲ ਦਿੱਤੀਆਂ ਖਾਣ ਨੂੰ ਕਹਿੰਦਾ ਬੇਟਾ ਲੈ ਜੀ ਮੰਨ ਲਾ ਵੀ ਬਹੁਤ ਪਿਆਰ ਸੀ ਮੇਰੇ ਨਾਲ ਉਹਨਾਂ ਦਾ ਸ਼ੁਰੂ ਤੋਂ ਹੀ ਜੇਲ੍ਹ 'ਚ ਵੀ ਜਾਣਾ ਬੜਾ ਉਹਨਾਂ ਨੇ ਆਪਣੇ ਕੋਲ ਜੰਗਲਿਆਂ ਦੇ ਵਿੱਚ ਵੀ ਮੈਨੂੰ ਮੂੰਹ ਖਿੱਚ ਲੈਣਾ ਜੀ ਬੜਾ ਦੋਨਾਂ ਮੰਨਾਂ ਨੂੰ ਉਹਨਾਂ ਨੇ ਗੱਲਾਂ ਦਿੰਦੀਆਂ ਵੜ ਵੜ ਖਾ ਜਾਣੀਆਂ ਮੇਰੀ ਜੀ ਮੇਰੇ ਨਾਲ ਬਹੁਤ ਪਿਆਰ ਕਰਦੇ ਸੀਗੇ ਜੀ ਉਹਨਾਂ ਵੀ ਬਹੁਤ ਚੜ੍ਹਦੀ ਕਲਾਸ ਸੀਗੇ ਉਹ ਜੀ ਜੀ 3 ਵਾਰੀ ਮੈਂ ਮੁਲਾਕਾਤ ਕਰਨ ਗਿਆ ਸੀਗਾ ਜੀ ਜੀ ਮੈਂ ਛੋਟਾ ਜਿਹਾ ਸੀਗਾ ਉਦੋਂ ਜੀ ਹਾਂਜੀ ਪਰਿਵਾਰ ਦੇ ਵਿੱਚੋਂ ਹੋਰ ਕੌਣ ਕੌਣ ਮੁਲਾਕਾਤ ਕਰਨ ਜਾਂਦਾ ਸੀ ਅਤੇ ਤੁਸੀਂ ਤਾਂ ਉਦੋਂ ਛੋਟੇ ਸੀਗੇ ਚਲੋ ਬਾਅਦ ਦੇ ਵਿੱਚ ਗੱਲ ਜਿਸ ਤਰ੍ਹਾਂ ਕੋਈ ਦੱਸਦਾ ਆਇਆ ਤਾਂ ਕਿਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਪਰਿਵਾਰ ਨਾਲ ਹੁੰਦੀਆਂ ਸੀਗੀਆਂ ਭਾਈ ਸਾਹਿਬ ਦੀਆਂ ਚੜ੍ਹਦੀ ਗੱਲਾਂ ਦੀਆਂ ਗੱਲਾਂ ਹੁੰਦਾ ਸੀਗੀਆਂ ਜੀ ਅਤੇ ਜਦ ਉਹਨਾਂ ਨੂੰ ਫਾਂਸੀ ਹੋਈ ਉਦੋਂ ਤੁਹਾਡੀ ਉਮਰ ਕਿੰਨੀ ਸੀਗੀ ਉਦੋਂ ਮੈਂ ਸੀ 9 ਸਾਲ ਦੀ ਸੀ 8 ਸਾਲ ਜੀ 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 ਅਤੇ ਤੁਹਾਡੇ ਪਿਤਾ ਜੀ ਜਿਹੜੇ ਸੀਗੇ ਉਹ ਜਦ ਕਈ ਗੱਲਾਂ ਦੱਸਦੇ ਹੋਣਗੇ ਪਹਿਲਾਂ ਜਿਹੜੀਆਂ ਪਰਿਵਾਰ ਦੇ ਨਾਲ ਉਹ ਕਰਦੇ ਰਹੇ ਕਿਉਂਕਿ ਜਦੋਂ ਤੁਹਾਡੇ ਪਿਤਾ ਜੀ ਦੀ ਡੈਥ ਹੋਈ ਉਦੋਂ ਤੁਸੀਂ ਛੋਟੇ ਸੀਗੇ ਛੋਟੇ 14 ਮਹੀਨੇ ਅਤੇ ਭਾਈ ਸਾਹਿਬ ਦੇ ਸੁਭਾਅ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਸੁਭਾਅ ਸੀਗਾ ਉਹਨਾਂ ਦਾ ਸੁਭਾਅ ਤੇ ਚੰਗੇ ਨਾਲ ਚੰਗਾ ਵੀ ਸੀ ਮਾੜੇ ਨਾਲ ਫਿਰ ਮਾੜਾ ਵੀ ਜੀ ਸੁਭਾਅ ਤੇ ਜੀ ਪੰਜ ਵੀ ਹੁਸ਼ਿਆਰ ਸੀਗੇ ਦੱਸਦੇ ਹੁੰਦੇ ਬਜ਼ੁਰਗ ਜੀ ਆਪੀ ਜੁਣੀ ਬਹੁਤ ਹੁਸ਼ਿਆਰ ਸੀਗੇ ਜੀ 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 ਭਾਈ ਸਾਹਿਬ ਭਾਈ ਸੁਖਦੇਵ ਸਿੰਘ ਹੋਰੀ ਕਿੰਨੇ ਭਰਾ ਸੀਗੇ 2 ਬ੍ਰਦਰ ਸੀਗੇ 3 ਸਿਸਟਰ ਸੀ ਜੀ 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 ਅਤੇ ਤੁਹਾਡੇ ਪਿਤਾ ਜੀ ਜਿਹੜੇ ਆ ਉਹਨਾਂ ਦੀ ਡੈਥ ਹੋਈ ਅਤੇ ਤੁਸੀਂ ਕਿੰਨੇ ਭੈਣ ਭਰਾ ਹੋ ਅਸੀਂ ਦੋਵਾਂ ਜੀ ਸਿਸਟਰ ਆ ਮੇਰੀ ਇੱਕ ਮੈਂ
ਤੇ ਹੁਣ ਪਰਿਵਾਰ ਦੇ ਵਿੱਚ ਗੱਲ ਕਰੀਏ ਤਾਂ ਕੌਣ ਕੌਣ ਪਰਿਵਾਰ ਦੇ ਵਿੱਚ ਕੌਣ ਕੌਣ ਆ? ਬਾਪੂ ਜੀ ਆ ਜੀ, ਮਾਤਾ ਜੀ ਆ ਜੀ, ਮੇਰੀ ਮੰਮੀ ਜੀ ਆ, ਤੇ ਮੇਰੀ ਮਿਸੀ ਜੀ ਆ, ਤੇ ਬੇਟੀ ਇੱਕ, ਮੈਂ ਪੰਜ ਜਣੇ ਜੀ ਜੀ। ਤੁਸੀਂ ਜਦੋਂ ਪਰਿਵਾਰ ਨਾਲ ਕਿਸੇ ਵੇਲੇ ਆਪਾਂ ਬੈਠਦੇ ਹਾਂ ਤਾਂ ਗੱਲਬਾਤ ਚੱਲਦੀ ਆ, ਤਾਂ ਕਿਸ ਤਰ੍ਹਾਂ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜਿੰਦਾ ਦਾ ਅਤੇ ਸੁਖਦੇਵ ਸਿੰਘ ਸੁੱਖਾ ਹੋਰਾਂ ਦਾ ਮੇਲ ਜਿਹੜਾ ਆ ਉਹ ਕਿਸ ਤਰ੍ਹਾਂ ਹੋਇਆ, ਇਹ ਜੋੜੀ ਜਿਹੜੀ ਆ ਕਿਸ ਤਰ੍ਹਾਂ ਜੋੜੀ ਬਣੀ, ਅਤੇ ਇਹਨਾਂ ਨੇ ਉਹਨਾਂ ਵੈਰੀਆਂ ਨੂੰ ਸੋਧਾ ਲਾਇਆ ਜਿਨ੍ਹਾਂ ਨੇ ਸਿੱਖਾਂ ਦਾ ਕਤਲੇਆਮ ਵੀ ਕੀਤਾ ਅਤੇ ਕਈ ਵਿਉਂਤਾਂ ਜਿਹੜੀਆਂ ਬੁਣੀਆਂ, ਉਸ ਦੀ ਕਦੇ ਬਾਪੂ ਜੀ ਹੋਰਾਂ ਨਾਲ ਗੱਲਬਾਤ ਹੁੰਦੀ ਅਤੇ ਕੀ ਦੱਸਦੇ ਹੁੰਦੇ ਆ? ਹਾਂਜੀ ਵੀਰ ਜੀ, ਜਦੋਂ ਚਾਚਾ ਜੀ ਉਹਨਾਂ ਦੇ ਨਾਲ ਸੀਗੇ, ਜਿੰਦਾ ਚਾਚਾ ਜੀ ਦੇ ਮਾਮਾ ਜੀ ਸੀਗੇ ਜੀ, ਉਹ ਮੇਰੇ ਬਾਪੂ ਜੀ ਉਹਨਾਂ ਨਾਲ ਸਕੂਲ 'ਚ ਪੜ੍ਹਦੇ ਹੁੰਦੇ ਸੀਗੇ ਜੀ, ਅਤੇ ਉਸ ਤੋਂ ਬਾਅਦ ਜਿਹੜੇ ਉਸ ਉਹਨਾਂ ਦੇ ਬੇਟੇ ਸੀ ਬਲਜਿੰਦਰ ਜੰਗਲੀ, ਉਹਨਾਂ ਦਾ ਪਤਾ ਨਹੀਂ ਲੱਗਿਆ ਜੀ, ਉਹ ਚਾਚਾ ਜੀ ਉਹਨਾਂ ਦੇ ਨਾਲ ਸੁਖਦੇਵ ਸਿੰਘ ਸੁੱਖੇ ਸੀ, ਉਹਨੇ ਚਾਚਾ ਜੀ ਉਹਨਾਂ ਨਾਲ ਪੜ੍ਹਦੇ ਹੁੰਦੇ ਸੀਗੇ ਤਾਂ ਤਾਲਮੇਲ ਸੀਗਾ ਉਹਨਾਂ ਦਾ ਮਤਲਬ। ਉਸ ਤੋਂ ਬਾਅਦ ਉਹ ਜੋ ਦਰਬਾਰ ਅੰਮ੍ਰਿਤਸਰ ਗਏ ਜਦੋਂ ਸੰਤ ਪਿੰਡਰਾਲੇ ਸੀਗੇ ਉਦੋਂ ਜੀ, ਅਤੇ ਉਦੋਂ ਉਸ ਤੋਂ ਬਾਅਦ ਉੱਥੇ ਜਾ ਕੇ ਜਦੋਂ ਉੱਥੇ ਦਰਬਾਰ ਸਾਹਿਬ ਗਏ, ਅਤੇ ਦਰਬਾਰ ਸਾਹਿਬ ਤੋਂ ਬਾਅਦ ਉਹ ਕਹਿੰਦੇ ਵੀ ਆ ਜਾ ਮੇਰੇ, ਮੈਂ ਭੂਆ ਦਾ ਮੁੰਡਾ ਇੱਥੇ ਹੈਗਾ ਜਿੰਦਾ, ਹੁਣ ਮਿਲ ਚੱਲੀਏ ਜੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਆਪਸ ਮੈਂ ਉੱਥੇ ਮਿਲਾਮ ਹੋਈ ਜੀ ਜੀ ਜੀ। ਜਦੋਂ ਭਾਈ ਸਾਹਿਬ ਨੂੰ ਫਾਂਸੀ ਹੋਈ ਤਾਂ ਉਦੋਂ ਪਰਿਵਾਰਕ ਮੈਂਬਰ ਕੌਣ ਕੌਣ ਉੱਥੇ ਮਿਲਣ ਵਾਸਤੇ ਗਿਆ ਸੀਗਾ? ਵੀਰ ਜੀ ਇੱਧਰ ਗਏ ਸੀਗੇ ਜੀ, ਸਾਨੂੰ ਇੱਕ ਦੋ ਭੂਆ ਤਿੰਨ ਗਈਆਂ ਸੀ, ਇੱਕ ਫੁੱਫੜ ਗਿਆ ਸੀ, ਬਾਕੀ ਨੂੰ ਮੋੜਤਾ ਸੀਗਾ, ਜਾਣ ਨਹੀਂ ਤਾਂ ਕਹਿੰਦੇ ਵੀ ਜਾਣੇ ਜ਼ਿਆਦਾ ਹੋ ਗਏ। ਫਿਰ ਮੰਮੀ ਜੀ ਵੀ ਮੇਰੇ ਘਰ ਰਹਿ ਗਏ, ਮੇਰੀ ਸਿਸਟਰ ਜੀ ਛੋਟੀ ਮੇਤੋਂ ਉਹ ਵੀ ਘਰ ਰਹਿ ਗਏ, ਮੈਂ ਵੀ ਘਰ ਰਹਿ ਗਿਆ, ਸਾਨੂੰ ਗੰਗਾ ਨਰ ਤੋਂ ਵਾਪਸ ਮੋੜਤਾ ਸੀ ਜੀ ਜੀ, ਕਹਿੰਦੇ ਜ਼ਿਆਦਾ ਜਾਣੇ ਆ ਤੁਸੀਂ ਜਾ ਨਹੀਂ ਸਕਦੇ। ਜਦ ਤੁਹਾਡੀ ਬਾਪੂ ਜੀ ਦੇ ਨਾਲ ਹੁਣ ਕਦੀ ਗੱਲਬਾਤ ਹੁੰਦੀ ਆ ਤਾਂ ਕਦੀ ਬਾਪੂ ਜੀ ਦੱਸਦੇ ਕਿ ਜਦੋਂ ਉਹਨਾਂ ਦੇ ਵੱਲੋਂ ਦੋ ਸੂਰਮਿਆਂ ਵੱਲੋਂ ਸੁੱਖਾ ਜਿੰਦਾ ਕਰਕੇ ਜਿਨ੍ਹਾਂ ਨੂੰ ਜਾਣਿਆ ਜਾਂਦਾ ਆ, ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਅਤੇ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਜਿੰਦਾ, ਉਹਨਾਂ ਨੇ ਜਦ ਜਨਰਲ ਵੈਦਿਆ ਨੂੰ ਮਾਰਿਆ ਤਾਂ ਉਸ ਤੋਂ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਪਰਿਵਾਰ ਨੂੰ ਕੋਈ ਤੰਗ ਪਰੇਸ਼ਾਨ ਕੀਤਾ ਗਿਆ? ਪੁਲਿਸ ਘਰ ਵੀ ਆਉਂਦੀ ਰਹੀ ਜਾਂ ਕਿਸ ਤਰ੍ਹਾਂ ਦੀਆਂ ਉਦੋਂ ਦਿੱਕਤਾਂ 'ਚ ਪਰੇਸ਼ਾਨੀਆਂ ਆਈਆਂ? ਹਾਂਜੀ, ਪਰੇਸ਼ਾਨੀਆਂ ਇੱਥੇ ਘੱਟ ਆਉਂਦੀ ਸੀ ਵੀਰ ਜੀ, ਰਾਜਸਥਾਨ 'ਚ ਪੁਲਿਸ ਮਤਲਬ ਤੰਗ ਘੱਟ ਕਰਦੀ ਜੀ, ਅੱਜ ਤੋਂ ਪੁੱਛ ਗਿੱਛ ਕੇ ਮੁੜ ਜਾਂਦੇ ਸੀ ਵੀ ਕਿੱਥੇ ਬਾਪੂ ਜੀ ਗਏ ਆ, ਛੋਟੇ ਜਿਹੇ ਸੀ ਉਦੋਂ ਜੀ, ਘਰ ਆਉਂਦੇ ਸੀ ਪਰਿਵਾਰ, ਬਸ ਉਹ ਕਹਿੰਦੇ ਸਾਡੀ ਜ਼ਿੰਮੇਵਾਰੀ ਡਿਊਟੀ ਹੈ ਜੀ, ਪੁੱਛ ਗਿੱਛ ਕਰਕੇ ਮੁੜ ਜਾਂਦੇ ਸੀ, ਸਾਨੂੰ ਨਹੀਂ ਇੰਨਾ ਤੰਗ ਕੀਤਾ ਜੀ, ਵਿਆਹ 'ਚ ਬੜਾ ਤੰਗ ਕਰਦੇ ਸੀ ਉਦੋਂ ਜੀ, ਸਾਡੇ ਪਰਿਵਾਰ ਨੂੰ ਨਹੀਂ ਜਿਵੇਂ ਤੰਗ ਕੀਤਾ, ਬਸ ਪੁੱਛ ਗਿੱਛ ਕਰਦੇ ਕਹਿੰਦੇ ਸਾਡੀ ਡਿਊਟੀ ਆ ਸੀ ਨਿਭਾਉਣੀ ਆ ਜੀ, ਬਸ ਜੀ ਪੁੱਛ ਕੇ ਮੁੜ ਜਾਂਦੇ ਸੀ ਜੀ ਜੀ। ਜਦੋਂ ਪਰਿਵਾਰਕ ਮੈਂਬਰ ਭਾਈ ਸਾਹਿਬ ਨੂੰ ਆਖਰੀ ਵਾਰ ਮਿਲੇ ਤਾਂ ਕੀ ਕੁਝ ਗੱਲਾਂ ਬਾਤਾਂ ਜਿਹੜੀਆਂ ਵਾ ਪਰਿਵਾਰ ਨੂੰ ਉਹਨਾਂ ਨੇ ਕਹੀਆਂ, ਕੀ ਕੁਝ ਗੱਲਾਂ ਬਾਤਾਂ ਜਿਹੜੀਆਂ ਆ ਉਹ ਪਰਿਵਾਰ ਦੇ ਨਾਲ ਹੋਈਆਂ ਕਿ ਕਿਸ ਤਰ੍ਹਾਂ ਰਹਿਣਾ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਜਾਂ ਕਿਸ ਤਰ੍ਹਾਂ? ਹਾਂਜੀ ਵੀਰ ਜੀ, ਉਹ ਕਹਿੰਦੇ ਚੜ੍ਹਦੀ ਕਲਾ 'ਚ ਵਿੱਚ ਰਹਿਣਾ, ਤੁਸੀਂ ਮੰਨ ਲਾ ਵੀ ਜਦੋਂ ਫਾਂਸੀ ਲੱਗਣ ਤੋਂ ਬਾਅਦ ਤੁਸੀਂ ਅੱਖ ਚੋਂ ਇੰਜ ਨਹੀਂ ਤੁਹਾਡੇ ਕਰਨੀ ਚਾਹੀਦੀ ਜੀ, ਹਾਂਜੀ ਜੀ, ਇਹਨਾਂ ਨੇ ਦੰਦੀਆਂ ਪਰਿਵਾਰਕ ਤੌਰ 'ਤੇ ਗੱਲਾਂ ਕੀਤੀਆਂ ਉਹਨਾਂ ਨੇ ਜੀ। ਹਾਂਜੀ ਵੀਰ ਜੀ, ਜੇਕਰ ਗੱਲ ਕਰੀਏ ਬਾਹਰ ਦੀ ਸਿੱਖ ਸੰਗਤ ਦੀ ਤਾਂ ਕਿਸ ਤਰ੍ਹਾਂ ਦੀ ਮਦਦ ਸਿੱਖ ਸੰਗਤ ਕਰਦੀ ਆ, ਜਾਂ ਕੋਈ ਫਾਈਨੈਂਸ਼ਲੀ ਤੌਰ ਦੇ ਉੱਤੇ ਵੀ ਮਦਦ ਕਦੀ ਸਿੱਖ ਸੰਗਤ ਜਿਹੜੀ ਆ ਬਾਹਰੋਂ ਕਰਦੀ ਆ ਤੁਹਾਡੀ? ਹਾਂਜੀ ਕਰਦੀ ਵੀਰ ਜੀ ਜੀ, ਐਵੇਂ ਅਸੀਂ ਕਹੀਏ ਗੱਲ ਨੂੰ ਜੀ, ਕਰਦੀ ਆ ਮਦਦ ਜੀ, ਜਿਹਨਾਂ ਦਾ ਮਤਲਬ ਕੰਟੈਕਟ ਸਾਡਾ ਨੰਬਰ ਮਿਲ ਜਾਂਦਾ ਹੈ ਉਹਨਾਂ ਨੂੰ ਜੀ, ਸਾਡੇ ਨਾਲ ਗੱਲਬਾਤ ਕਰਦੇ ਰਹਿੰਦੇ, ਹੈਲਪ ਵੀ ਕਰਦੇ ਜੀ। ਹਾਂਜੀ, ਅਸੀਂ ਗਏ ਸੀਗੇ ਥੋੜ੍ਹੇ ਦਿਨ ਪਹਿਲਾਂ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ ਹੋਣਾ ਦੇ ਪਿੰਡ ਗਦਲੀ, ਉੱਥੇ ਉਹਨਾਂ ਦੀ ਯਾਦ ਦੇ ਵਿੱਚ ਇੱਕ ਗੇਟ ਬਣਿਆ ਆ। ਇਸ ਪਿੰਡ 16 FF ਦੇ ਵਿੱਚ ਵੀ ਕੋਈ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਹੋਰਾਂ ਦੀ ਯਾਦ ਦੇ ਵਿੱਚ ਕੋਈ ਗੁਰਦੁਆਰਾ ਸਾਹਿਬ ਜਾਂ ਕੋਈ ਗੇਟ ਜਿਹੜਾ ਹੈ ਉਹ ਬਣਿਆ? ਹਾਂਜੀ ਵੀਰ ਜੀ, ਗੇਟ ਬਣੀ ਜਾਂਦਾ ਜੀ ਜੀ, ਥੋੜ੍ਹਾ ਜਿਹਾ ਰਹਿ ਗਿਆ ਬਸ ਪੱਥਰ ਲੱਗਣ ਜੀ। ਜਿਹੜਾ ਗੇਟ ਬਣ ਰਿਹਾ ਆ ਉਸ ਦੇ ਵਿੱਚ ਸਹਿਯੋਗ ਦੀ ਗੱਲ ਕੀਤੀ ਜਾਵੇ ਤਾਂ ਕੋਈ ਸਰਕਾਰੀ ਤੌਰ 'ਤੇ ਵੀ ਸਹਿਯੋਗ ਹੈਗਾ ਆ ਜਾਂ ਸਿੱਖ ਜਥੇਬੰਦੀਆਂ ਜਾਂ ਸਿੱਖ ਸੰਗਤ ਜਾਂ ਤੁਸੀਂ ਕਰ ਰਹੇ ਜੀ ਸਾਰਾ ਕੁਛ? ਸਿੱਖ ਸੰਗਤ ਕਰਦੀ ਜੀ ਜੀ ਜੀ। ਅਤੇ ਇਸ ਵਾਰ ਬਰਸੀ ਜਿਹੜੀ ਉਹਨਾਂ ਦੀ ਮਨਾਈ ਜਾਣੀ ਆ ਉਹ ਕਿਸ ਜਗ੍ਹਾ ਦੇ ਉੱਤੇ ਮਨਾਉਣ ਜਾ ਰਹੇ ਤੁਸੀਂ ਇੱਥੇ ਪਿੰਡ ਦੇ ਵਿੱਚ? ਆਪਣੇ ਘਰ ਹੀ ਜੀ। ਅਤੇ ਹਰ ਵਾਰ ਜਦ ਬਰਸੀ ਮਨਾਈ ਜਾਂਦੀ ਹੈ ਤਾਂ ਕਿੰਨੀ ਕੁ ਸੰਗਤ ਜਿਹੜੀ ਪਹੁੰਚਦੀ ਹੈ? ਕਿਉਂਕਿ ਪੰਜਾਬ ਦੇ ਵਿੱਚ ਜਦ ਵੀ ਕੋਈ ਸਮਾਗਮ ਹੁੰਦਾ ਆ ਤਾਂ ਬਹੁਤ ਸਾਰੀ ਸੰਗਤ ਜਿਹੜੀ ਉਹ ਪਹੁੰਚ ਜਾਂਦੀ ਆ, ਪਰ ਇੱਥੇ ਰਾਜਸਥਾਨ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਕਿੰਨੀ ਕੁ ਸੰਗਤ ਜਿਹੜੀ ਆ ਉਹ ਆਉਂਦੀ ਹੈ? ਠੀਕ ਠੀਕ ਹੀ ਹੁੰਦੀ ਵੀਰ ਜੀ, ਰਾਜਸਥਾਨ ਦਾ ਏਰੀਆ ਨਾ, ਪਰ ਜੀ ਪੰਜਾਬ ਦੇ ਏਰੀਆ ਬਹੁਤ ਸੰਗਤ ਆਉਂਦੀ ਹੈ, ਇੱਥੇ ਘੱਟ ਆਉਂਦੀ ਥੋੜ੍ਹੀ ਜਿਹੀ ਜੀ।
ਭਾਈ ਸਾਹਿਬ ਦੀ ਜਦ ਸ਼ਹਾਦਤ ਹੋਈ ਉਦੋਂ ਮਾਹੌਲ ਜਿਹੜਾ ਆ ਉਹ ਕੁਝ ਹੋਰ ਸੀਗਾ। ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਕਿਸੇ ਜਥੇਬੰਦੀ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਰਿਵਾਰ ਨੂੰ ਕੋਈ ਸਹਾਇਤਾ ਕੀਤੀ ਜਾਂ ਪਰਿਵਾਰ ਦੇ ਕਿਸੇ ਮੈਂਬਰ ਨੂੰ ਕੋਈ ਨੌਕਰੀ ਵੀ ਦਿੱਤੀ ਗਈ ਹੈ ਜਾਂ ਨਹੀਂ? ਜੀ ਜੀ ਜੀ। ਸੋ ਤੁਸੀਂ ਦੱਸਿਆ ਕਿ ਤੁਹਾਡੇ ਦਾਦਾ ਜੀ ਅਤੇ ਦਾਦੀ ਜੀ ਜਿਹੜੇ ਆ ਉਹ ਤੁਹਾਡੇ ਨਾਲ ਰਹਿੰਦੇ ਆ, ਅਤੇ ਉਹ ਕਿਸ ਤਰ੍ਹਾਂ ਸਿਹਤ ਪੱਖੋਂ ਕਿਸ ਤਰ੍ਹਾਂ ਆ, ਉਹ ਠੀਕ ਨੇ ਸਿਹਤ ਪੱਖੋਂ? ਸਿਹਤ ਪੱਖੋਂ ਠੀਕ ਨੇ, ਬਾਪੀ ਜੀ ਦੀ ਲੱਤ ਕੱਟੀ ਹੋਈ ਹੈ, ਦੂਜਾ ਗਿੱਟਾ ਜੀ ਸੈੱਟ ਕਰਾਇਆ ਸੀ ਨਹੀਂ ਹੋਇਆ ਵੀਰ ਜੀ। ਜੀ ਜੀ। ਲੱਤ ਜਿਹੜੀ ਆ ਉਹ ਕਿਉਂ ਕੱਟਣੀ ਪਈ ਉਹਨਾਂ ਦੀ? ਸ਼ੂਗਰ ਦੇ ਕਾਰਨ ਵੀਰ ਜੀ। ਜੀ ਜੀ ਜੀ। ਸ਼ੂਗਰ ਬਹੁਤ ਜ਼ਿਆਦਾ ਉਹਨਾਂ ਨੂੰ, ਪੁਰਾਣਾ ਸ਼ੂਗਰ ਆ ਜੀ, ਉਹਦੇ ਕਾਰਨ ਲੱਤ ਕੱਟੀ ਗਈ ਵੀਰ ਜੀ। ਜੀ ਜੀ। ਸੋ ਭਾਈ ਸਾਹਿਬ, ਭਾਈ ਰਮਨਦੀਪ ਸਿੰਘ ਹੋਰਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਕਿਉਂਕਿ ਇਹਨਾਂ ਦੀ ਉਮਰ ਉਦੋਂ ਬਹੁਤ ਛੋਟੀ ਸੀਗੀ ਜਦ ਸ਼ਹੀਦ ਭਾਈ ਸੁਖਦੇਵ ਸਿੰਘ ਸੁੱਖਾ ਹੋਰਾਂ ਦੀ ਸ਼ਹਾਦਤ ਹੋਈ, ਅਤੇ ਉਸ ਸਮੇਂ 'ਤੇ ਜਦੋਂ ਇਹਨਾਂ ਦੇ ਪਿਤਾ ਜੀ ਜਿਹੜੇ ਆ ਉਹਨਾਂ ਦੀ ਡੈਥ ਹੋਈ ਤਾਂ ਉਦੋਂ ਵੀ ਇਹਨਾਂ ਦੀ ਉਮਰ ਜਿਹੜੀ ਆ ਉਹ ਛੋਟੀ ਸੀਗੀ। ਸੋ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਇਸ ਵੇਲੇ ਭਾਈ ਸਾਹਿਬ ਭਾਈ ਰਮਨਦੀਪ ਸਿੰਘ ਹੋਰੀ ਸੰਭਾਲ ਲਏ ਆ ਕਿਉਂਕਿ ਸ਼ਹੀਦ ਭਾਈ ਸੁਖਦੇਵ ਸਿੰਘ ਸੁੱਖਾ ਹੋਰਾਂ ਦੇ ਜਿਹੜੇ ਪਿਤਾ ਜੀ ਆ ਉਹ ਬਜ਼ੁਰਗ ਹੋ ਚੁੱਕੇ ਆ, ਅਤੇ ਇੱਕ ਸ਼ੂਗਰ ਦੀ ਪ੍ਰੋਬਲਮ ਕਰਕੇ ਉਹਨਾਂ ਦੀ ਲੱਤ ਜਿਹੜੀ ਆ ਉਹ ਵੀ ਕੱਟਣੀ ਪਈ ਆ। ਸੋ ਅੱਗੇ ਚੱਲ ਕੇ ਗੱਲਬਾਤ ਕਰਦੇ ਹਾਂ ਬਾਪੂ ਜੀ ਹੋਰਾਂ ਦੇ ਨਾਲ ਅਤੇ ਮਾਤਾ ਜੀ ਹੋਰਾਂ ਦੇ ਨਾਲ। ਚੈਨਲ ਦੇਖ ਰਹੀਆਂ ਸੰਗਤਾਂ ਪ੍ਰੋਗਰਾਮ ਦੇਖ ਰਹੀਆਂ ਨੇ ਸਿੰਘ ਸੂਰਮੇ, ਅਤੇ ਅਸੀਂ ਅੱਜ ਪਹੁੰਚੇ ਹਾਂ ਮਹਾਨ ਸ਼ਹੀਦ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਸੁੱਖਾ ਹੋਰਾਂ ਦੇ ਘਰ, ਅਤੇ ਮੇਰੇ ਨਾਲ ਇਸ ਵੇਲੇ ਗੱਲਬਾਤ ਕਰਨ ਵਾਸਤੇ ਭਾਈ ਸੁਖਦੇਵ ਸਿੰਘ ਸੁੱਖਾ ਹੋਰਾਂ ਦੇ ਮਾਤਾ ਪਿਤਾ ਨੇ, ਅਤੇ ਉਹਨਾਂ ਨਾਲ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੁਖਦੇਵ ਸਿੰਘ ਜੀ ਸੁੱਖਾ ਹੋਰਾਂ ਦੇ ਪਿਤਾ ਜੀ ਸਰਦਾਰ ਮਹਿੰਗਾ ਸਿੰਘ ਅਤੇ ਮਾਤਾ ਸਰਦਾਰਨੀ ਸੁਰਜੀਤ ਕੌਰ ਇਸ ਵੇਲੇ ਗੱਲਬਾਤ ਕਰਨ ਵਾਸਤੇ ਮੇਰੇ ਨਾਲ ਨੇ। ਸਭ ਤੋਂ ਪਹਿਲਾਂ ਬਾਪੂ ਜੀ ਨੂੰ ਸਵਾਲ ਕਰਾਂਗੇ। ਬਾਪੂ ਜੀ, ਸੁਖਦੇਵ ਸਿੰਘ ਸੁੱਖਾ ਹੋਰਾਂ ਦੀ ਗੱਲ ਕਰੀਏ ਤਾਂ ਭਾਈ ਸਾਹਿਬ ਦਾ ਜਨਮ ਜਿਹੜਾ ਆ ਉਹ ਕਦੋਂ ਹੋਇਆ ਅਤੇ ਉਹਨਾਂ ਨੇ ਪੜ੍ਹਾਈ ਕਿੱਥੋਂ ਤੱਕ ਕੀਤੀ? ਉਹਨਾਂ ਦਾ ਜਨਮ ਜੀ 1962 ਜੀ 1400 ਦਿਨ ਬੁੱਧਵਾਰ ਜੀ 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 ਰਾਤ ਨੂੰ 12 ਵਜੇ ਜੀ। ਬਾਕੀ ਜਦੋਂ ਮਤਲਬ ਪੜ੍ਹਨ ਦੀ ਗੱਲ ਹੈ ਜੀ, ਜੇ ਪਿੰਡ ਵਿੱਚ 5ਵੀਂ ਦਾ ਸਕੂਲ ਸੀ ਜੀ 11 FF ਜੀ, ਉੱਥੇ ਪੜ੍ਹੇ ਜੀ। ਉਸ ਤੋਂ ਬਾਅਦ ਮਾਣਕ ਸਰ
8 ਜਮਾਤਾਂ ਉੱਥੇ ਪੜ੍ਹੇ ਜੀ। ਉਸ ਤੋਂ ਬਾਅਦ ਸ਼੍ਰੀ ਕਰਨਪੁਰ ਜੀ, 8 ਤੋਂ ਬਾਅਦ ਕਰਨਪੁਰ 14 ਆਪਣੇ ਗਿਆਨ ਜੋਤੀ ਸਕੂਲ ਵਿੱਚ ਜੀ, ਉਹ ਉਹਨੂੰ ਕੀ ਕਹਿੰਦੇ ਜੀ, 14 ਪਾਸ ਕੀਤੀਆਂ, BA ਫਾਈਨਲ ਕੀਤੀ ਜੀ। ਹਾਂਜੀ ਜੀ ਜੀ ਜੀ। ਪਿੰਡ ਦੇ ਸਕੂਲ ਦੇ ਵਿੱਚ ਵੀ ਪੜ੍ਹੇ, ਫਿਰ ਬਾਅਦ ਦੇ ਵਿੱਚ, ਅਤੇ ਹੁਣ ਤੁਸੀਂ ਜਿਹੜੇ ਪਿੰਡ ਦੇ ਵਿੱਚ ਰਹਿ ਰਹੇ ਹੋ, ਇਹ 16 FF ਆ, ਅਤੇ ਪਹਿਲੋਂ ਪਰਿਵਾਰ ਜਿਹੜਾ ਆ ਉਹ ਕਿੱਥੇ ਰਹਿੰਦਾ ਸੀ? ਇਹ ਅਸੀਂ ਪਹਿਲਾਂ ਜਦੋਂ ਸੁਖਦੇਵ ਦਾ ਜਨਮ ਦਿਨ ਹੋਇਆ ਨਾ ਜੀ, ਅਤੇ ਉਦੋਂ ਅਸੀਂ 11 FF ਪਿੰਡ ਵਿੱਚ ਰਹਿੰਦੇ ਸਾਂ ਜੀ। ਹੁਣ ਅਸੀਂ ਇਸ ਟਾਈਮ ਸੰਨ 81 ਤੋਂ ਲੈ ਕੇ ਹੁਣ ਤੱਕ ਪਿੰਡ 16 FF 'ਚ ਰਹਿੰਦੇ ਹਾਂ ਜੀ। ਜੀ ਜੀ। ਤੁਹਾਡੇ ਬੱਚਿਆਂ ਦੀ ਗੱਲ ਕਰੀਏ ਤਾਂ ਕਿੰਨੇ ਬੱਚੇ ਸੀਗੇ ਤੁਹਾਡੇ? ਸਾਡੇ ਬੱਚੇ 3 ਗੁੱਡੀਆਂ ਜੀ, 2 ਕਾਕੇ ਜੀ, 5 ਬੱਚੇ ਸਨ ਜੀ। ਜੀ। ਭਾਈ ਸਾਹਿਬ, ਭਾਈ ਸੁਖਦੇਵ ਸਿੰਘ ਹੁਰੀ ਜਿਹੜੇ ਆ, ਜਦੋਂ ਪੜ੍ਹਾਈ ਕਰਦੇ ਸੀਗੇ ਤਾਂ ਫਿਰ ਉਹਨਾਂ ਦਾ ਮੇਲ ਜਿਹੜਾ ਆ ਉਹ ਸਰਦਾਰ ਹਰਜਿੰਦਰ ਸਿੰਘ ਜਿੰਦਾ ਹੁਰਾਂ ਦੇ ਨਾਲ ਕਿਸ ਤਰ੍ਹਾਂ ਹੋਇਆ, ਤੇ ਕਿਸ ਤਰ੍ਹਾਂ ਉਹ ਇਸ ਪਾਸੇ ਤੁਰੇ, ਇਸ ਲਹਿਰ ਦੇ ਨਾਲ ਕਿਸ ਤਰ੍ਹਾਂ ਜੁੜੇ ਹੋ? ਜਦੋਂ ਇੱਥੇ ਨਾ ਜੀ ਸੁਖਦੇਵ ਸਿੰਘ ਹੁਣੀ ਕਰਨਪੁਰ ਪੜ੍ਹਦੇ ਸਨ ਨਾ ਜੀ, ਉਦੋਂ ਇੱਕ 28 H ਦਾ ਬਲਜਿੰਦਰ ਸਿੰਘ ਜੰਗਲੀ ਜੀ, ਉਹ ਮੇਰੇ ਦੋਸਤ ਦਾ ਲੜਕਾ ਸੀ ਜੀ, ਮਾਮੇ ਦਾ ਲੜਕਾ ਸੀ, ਤੇ ਉਹ ਮਤਲਬ ਇਕੱਠੇ ਪੜ੍ਹਦੇ ਸਨ ਜੀ, ਤੇ ਉਹ ਕਹਿੰਦਾ ਹਰਜਿੰਦਰ ਸਿੰਘ ਜੈ ਕਹਿੰਦਾ ਵੀ ਆਪਾਂ ਅੰਮ੍ਰਿਤਸਰ ਚੱਲੀਏ। ਬਲਜਿੰਦਰ ਸਿੰਘ ਜੰਗਲੀ ਜਿਹਨੂੰ ਕਹਿੰਦੇ ਨਾ, ਉਹ ਫਿਰ ਅੰਮ੍ਰਿਤਸਰ ਸੰਤਾਂ ਨੂੰ ਮਿਲਣ ਵਾਸਤੇ ਗਏ ਜੀ। ਜਦੋਂ ਸੰਤਾਂ ਨੂੰ ਮਿਲਣ ਵਾਸਤੇ ਗਏ ਤਾਂ ਉੱਥੋਂ ਜਦੋਂ ਵਾਪਸ ਹੋਏ ਨਾ ਜੀ, ਤੇ ਉਹ ਕਹਿੰਦਾ ਕਿ ਮੇਰੀ ਭੂਆ ਇੱਥੇ ਰਹਿੰਦੀ ਹੈ ਜੀ, ਨੇੜੇ ਹੀ ਹੈ ਪਿੰਡ, ਤੇ ਭੂਆ ਨੂੰ ਮਿਲ ਕੇ ਤੇ ਫਿਰ ਚੱਲਦੇ ਹਾਂ ਜੀ। ਜੀ ਜੀ। ਤੇ ਉਹ ਉੱਥੇ ਮਿਲਣ ਚਲੇ ਗਏ, ਉੱਥੇ ਹਰਜਿੰਦਰ ਸਿੰਘ ਜਿੰਦਾ ਜੀ ਜੀ ਜੀ, ਉਹ ਵੀ ਅੰਮ੍ਰਿਤਸਰ ਪੜ੍ਹਦਾ ਸੀ ਜੀ, ਤੇ ਉਹਨਾਂ ਦਾ ਫਿਰ ਉਸ ਗੰਧਲੀ ਪਿੰਡ ਵਿੱਚ ਜਾ ਕੇ ਉਹਨਾਂ ਦੇ ਆਪਸ ਵਿੱਚ ਹੀ ਮੁਲਾਕਾਤ ਹੋਈ ਜੀ। ਜੀ। ਉਸ ਤੋਂ ਬਾਅਦ ਦੇ ਵਿੱਚ ਜਦ ਮੁਲਾਕਾਤ ਹੋਈ ਤਾਂ ਫਿਰ ਹਰਜਿੰਦਰ ਸਿੰਘ ਜਿੰਦਾ ਹੁਰੀ ਜਿਹੜੇ ਆ ਉਹ ਤੁਹਾਡੇ ਕੋਲ ਵੀ ਆਉਂਦੇ ਰਹੇ? ਤੁਹਾਡੇ ਘਰ ਨਹੀਂ, ਸਾਡੇ ਕੋਲ ਨਹੀਂ ਆਏ ਹਰਜਿੰਦਰ ਸਿੰਘ ਜਿੰਦਾ। ਮਾਤਾ ਜੀ ਨੂੰ, ਬਾਪੂ ਜੀ, ਮਾਤਾ ਜੀ ਨੂੰ ਮਾਈਕ ਦਿਓ, ਮਾਤਾ ਜੀ ਨੂੰ। ਹਾਂ ਜੀ, ਤੁਸੀਂ ਦੱਸੋ ਜੀ। ਜੀ। ਉਹ ਸੰਤਾ ਕੋ ਚੱਲ ਗਿਆ, ਲੈ ਗਿਆ ਸੰਤਾ ਕੋ, ਜਿਹੜਾ ਬਲਜਿੰਦਰ ਤੇ ਵਿੱਕੀ ਤੇ ਦੋਵੇਂ ਨੇ ਜੀ, ਤੇ ਉਹ ਸੰਤਾ ਨੇ ਦਿੱਤੀ ਥਾਪਣਾ ਜੀ, ਤੇ ਮੈਨੂੰ ਆਣ ਕੇ ਕਹਿੰਦੇ ਆ, ਮੈਂ ਕਿਹਾ ਤੂੰ ਇੰਨੇ ਤੁੰਨ ਤੱਕ ਘੱਲਿਆ ਸੀਗਾ ਨਰਮੇ ਦਾ ਬੀਜ ਲੈਣ ਜੀ, ਤੇ ਤੂੰ ਹਜੇ ਆਇਆ ਨਹੀਂ ਜੀ, ਤੇ ਕਹਿੰਦਾ ਕਿ ਅਸੀਂ ਤਾਂ ਚੱਲ ਗਏ ਸੰਤਾ ਕੋ ਜੀ, ਤੇ ਉੱਥੇ ਆ ਕੇ ਨੌਕਰੀ ਲਾਉਂਦੇ ਆ ਜੀ, ਤੇ ਮੈਂ ਕਿਹਾ ਫਿਰ ਲੱਗ ਜਾਣਾ ਸੀਗਾ ਜੀ, ਕਹਿੰਦਾ ਉਹ ਨੌਕਰੀ ਨਹੀਂ ਗੀ ਜੀ, ਉਹ ਨੌਕਰੀ ਹੈਗੀ ਪੰਥ ਦੀ ਸੇਵਾ ਕਰਨੀ ਆ ਜੀ, ਤੇ ਗੁਰਦੁਆਰੇ ਹਮਲਾ ਹੋ ਗਿਆ ਸੀਗਾ ਨਾ ਜੀ ਜੀ ਜੀ, ਤੇ ਉੱਥੇ ਕਮਰ ਕੱਸੇ ਕੱਸ ਲਓ ਜੀ, ਤੇ ਉੱਥੇ ਜਾ ਕੇ ਜਿਹੜਾ ਕੋਈ ਗਹਿਣਾ ਗੱਤਾ ਹੈਗਾ ਉਹ ਵੀ ਲੈ ਚਲੋ ਜੀ, ਤੇ ਉੱਥੇ ਕੁਰਬਾਨੀ ਦੇਣੀ ਆ ਜੀ, ਆਹ ਨੌਕਰੀ ਆ ਜੀ ਜੀ ਜੀ, ਆਹ ਗੱਲ ਆ ਕੇ ਸੁਣਾਈ ਸਾਨੂੰ ਜੀ, ਤੇ ਲਾਲੀਆਂ ਚਾਹਣ ਦਾ ਭੱਜਾ ਫਿਰੇ ਸਾਡੇ ਦਾ ਕਾਬੂ ਨਾ ਆਵੇ ਜੀ, ਤੇ ਉੱਥੇ ਜਾਣਾ ਆ ਕੇ ਜੀ ਜੀ। ਫਿਰ ਜਿਹੜਾ ਜਿੰਦਾ ਸੀ ਫਿਰ ਕਹਿੰਦੇ ਚੱਲ ਮੇਰੀ ਭੂਆ ਦੇ ਪਿੰਡ ਚੱਲੀਏ ਜੀ, ਗਦੜੀ ਜੀ ਜੀ, ਜਿੰਦੇ ਕੋ ਫਿਰ ਲੈ ਗਿਆ ਜੀ, ਜਿੰਦਾ ਦੇ ਮਾਮੇ ਦਾ ਮੁੰਡਾ ਸੀਗਾ ਨਾ ਉਹ ਜੀ ਜੀ, ਉੱਥੇ ਲੈ ਗਿਆ, ਉੱਥੇ ਇਹਨਾਂ ਦੇ ਮਿਲਾਪ ਹੋ ਗਏ ਜੀ, ਮਿਲਾਪ ਹੋ ਕੇ ਤਾਂ ਇਹਨਾਂ ਨੇ ਇੱਕ ਮਿੰਟ ਕਰ ਲਈ, ਤੇ ਫਿਰ ਇਹ ਆ ਗਏ ਪੰਜਾਬ ਵਿੱਚ ਜੀ, ਫਿਰ ਆ ਗਏ ਉਹ ਜੰਗਲੀ ਦੇ ਘਰੇ ਜੀ, ਬਲਜਿੰਦਰ ਉਹਦਾ ਨਾਂ ਆ, ਤੇ ਜੰਗਲੀ ਵੀ ਕਹਿੰਦੇ ਸੀ ਜੀ ਜੀ ਜੀ, ਆਹੋ ਜਿਹੜਾ ਇਹਨੂੰ ਉੱਥੋਂ ਮੰਡੀਓ ਕਾਨਪੁਰ ਸਕੂਲ ਦੇ ਵਿੱਚੋਂ ਲੈ ਕੇ ਗਿਆ ਜੀ ਜੀ ਜੀ, ਸੰਤਾਂ ਕੋਲੇ ਦਰਸ਼ਨ ਕਰਾਉਣ ਜੀ ਜੀ ਜੀ, ਤੇ ਲੈ ਗਿਆ ਘਰੇ, ਤਾਂ ਫਿਰ ਉੱਥੇ ਲੈ ਗਏ ਤਾਂ ਇਹਨਾਂ ਨੇ ਫਿਰ ਏਕਾ ਕਰ ਲਿਆ ਜੀ, ਤੇ ਇਹਦੇ ਨਾਲ ਇੱਕ ਛੋਟੀ ਭੈਣ ਸੀ ਉਹ ਪੜ੍ਹਦੀ ਸੀ 10ਵੀਂ 'ਚ ਜੀ, ਉੱਥੋਂ ਕਮਰਾ ਲੈ ਕੇ ਦਿੱਤਾ ਸੀਗਾ ਜੀ,
ਤੇ ਦੋਨੋਂ ਹੀ ਰਹਿੰਦੇ ਸੀ ਤੇ ਉਹ ਕੁੜੀਆਂ ਜਿਹੜੀਆਂ ਨਾਲ ਦੀਆਂ ਸੀ ਉਹ ਕਹਿੰਦੀਆਂ ਭੈਣੇ ਤੇਰੇ ਭਰਾ ਨੇ ਅਖੇ ਪੇਪਰ ਨਹੀਂ ਦਿੱਤੇ ਪੇਪਰ ਨਹੀਂ ਦਿੱਤੇ ਅਖੇ ਕਹਿੰਦੀ ਅੱਛਾ ਉਹ ਤਾਂ ਉੱਧਰ ਚੱਲ ਗਿਆ ਨਾ ਤੇ ਉਹਨੂੰ ਫਿਰ ਉਹ ਰਹਿ ਗਈ ਇਕੱਲੀ ਉਹਨੂੰ ਫਿਰ ਅਸੀਂ ਹੁਣ ਪੇਪਰ ਤਾਂ ਦਿੱਤੇ ਦਸਵੀਂ ਦੇ ਭਰ ਉਹਨੂੰ ਅਸੀਂ ਘਰੇ ਘਰੇ ਆ ਗਏ ਫਿਰ ਉਹ ਪੇਪਰ ਦੇ ਕੇ ਘਰੇ ਆ ਗਈ ਤੇ ਇਹ ਫਿਰ ਜਿੰਦੇ ਦੇ ਤੈਨੂੰ ਦੱਸਿਆ ਪਿੰਡ ਚੱਲ ਗਏ ਤਾਂ ਉੱਥੋਂ ਇਕੱਠੇ ਹੋ ਗਏ ਤਾਂ ਇਹ ਤਿੰਨੇ ਆ ਗਏ ਤਿੰਨੇ ਜਿਹੜੇ ਆ ਗਏ ਤਾਂ ਜਿੰਦੇ ਫਿਰ ਗਏ ਵਿੱਕੀ ਦੇ ਘਰੇ ਵਿੱਕੀ ਦੇ ਘਰੋਂ ਹੋ ਕੇ ਉੱਥੋਂ ਹੋ ਕੇ ਫਿਰ ਇੱਥੇ ਘਰੇ ਆਇਆ ਮੁੜ ਕੇ ਘਰੇ ਨਹੀਂ ਆਇਆ ਨਾ ਮੁੜ ਕੇ ਨਹੀਂ ਘਰੇ ਆਇਆ ਅੰਮ੍ਰਿਤਪਾਲ ਉਹਦਾ ਮੁੰਡੀ ਆ ਉਹ ਇੱਥੇ ਆਉਂਦਾ ਵੀ ਹੁੰਦਾ ਮੈਂ ਉਹਦੀ ਗੱਲ ਇੰਨੀ ਵਿਚਾਰੀ ਲੈ ਕੇ ਤਾਂ ਹੋ ਗਿਆ ਤੇ ਮੈਂ ਉਹਨੂੰ ਛੇ ਦਿਨ ਨੀ ਮੈਂ ਕਿਹਾ ਜਿਹੜੇ ਕਹਿੰਦੇ ਸੀ ਮਰਾਂ ਦੇ ਨਾਂ ਤੇਰੇ ਤਾਂ ਛੱਡ ਕੇ ਮੈਦਾਨ ਭੱਜ ਗਏ ਕਿੱਦਾਂ ਹੁਣ ਅੰਮ੍ਰਿਤਪਾਲ ਉਹ ਬੜਾ ਹੱਸਦਾ ਬੜਾ ਖੁਸ਼ ਹੁੰਦਾ ਆ ਉਹ ਉਹਨਾਂ ਨੂੰ ਜਿਹੜੇ ਜੇਲਮਾਂ ਦੇ ਵੀ ਦੋ ਤਿੰਨ ਸੀਗੇ ਉਹ ਫੜੇ ਗਏ ਉਹ ਫੜੇ ਗਏ ਤਾਂ ਉਹਨਾਂ ਨੇ ਫਿਰ ਇਹਨਾਂ ਦਾ ਨਾਂ ਲੈ ਦਿੱਤਾ ਫਿਰ ਪੁਲਿਸ ਤੇ ਘਰੇ ਆਈ ਸਭ ਤੋਂ ਪਹਿਲਾਂ ਗੱਲ ਕਰੀਏ ਜਦੋਂ ਇੱਥੋਂ ਚਲੇ ਗਏ ਹਰਜਿੰਦਰ ਸਿੰਘ ਜਿੰਦਾ ਤੇ ਸੁਖਦੇਵ ਸਿੰਘ ਸੁੱਖਾ ਤਾਂ ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜੇ ਦੋਸ਼ੀ ਸੀਗੇ ਉਹਨਾਂ ਦੇ ਵਿੱਚੋਂ ਕਿਹਨੂੰ ਸੋਧਾ ਲਾਇਆ ਜਦੋਂ ਤੁਹਾਨੂੰ ਪਤਾ ਲੱਗਾ ਕਿ ਇਹਨਾਂ ਨੇ ਇਸ ਵਿਅਕਤੀ ਨੂੰ ਸੋਧਾ ਲਾਇਆ ਹੈ ਸੋਧਾ ਲਾਇਆ ਇਨਪੀਰੀ ਪਹਿਲਾਂ ਤਾਂ ਲਾਈ ਪਹਿਲਾਂ ਤਾਂ ਇਹ ਗਏ ਗੁਰਦੁਆਰੇ ਇੱਥੋਂ ਘਰੋਂ ਤਿੰਨੇ ਇਕੱਠੇ ਹੋ ਕੇ ਉਹ ਜੰਗਲੀ ਵੀ ਨਾਲ ਸੀ ਉਦੋਂ ਤੇ ਜਿਹੜਾ ਜੰਗਲੀ ਆ ਨਾ ਉਹਨੂੰ 2 ਸਾਲ ਬਾਅਦ ਇਹਨਾਂ ਨੇ ਨਾਲ ਗਿਆ ਜਿਹੜਾ ਲੈ ਕੇ ਗਿਆ ਸੀ ਉਹ ਛੀਲ ਕਰ ਦਿੱਤਾ ਉਹ ਪਤਾ ਨੀ ਕਿੱਥੇ ਛੀਲ ਕਰਿਆ ਨਾ ਉਹਦਾ ਨਾਂ ਆਇਆ ਨਾ ਉਹਦਾ ਅਖਬਾਰ ਚ ਆਇਆ ਨਾ ਉਹਦਾ ਪਤਾ ਲੱਗਾ ਵੀ ਕਿੱਥੇ ਛੀਲ ਕਰਿਆ ਕਿੱਥੇ ਚੱਲ ਗਿਆ ਉਹ ਹਟ ਗਿਆ ਪਿੱਛੋਂ ਇਹਨਾਂ ਨਾਲ ਲੱਭਾ ਹੀ ਨੀ ਉਹ ਹਟ ਗਿਆ ਤੇ ਇਹ ਜਿੰਦਾ ਤੇ 2 ਰਹਿ ਗਏ ਤੇ ਤੀਜਾ ਜਿੰਦੇ ਦੀ ਮਾਸੀ ਦਾ ਮੁੰਡਾ ਉਹਨਾਂ ਸੀ ਨਿਰਮਲ ਉਹ ਉੱਥੇ ਰਹਿੰਦੇ ਸੀ ਦਿੱਲੀ ਰਹਿੰਦੇ ਸੀ ਤੇ ਇੱਥੋਂ ਫਿਰ ਜਿੰਦਾ ਤਾਂ ਇਹੋ ਤੇ ਉਹ ਜਿਹੜਾ ਬਲਜਿੰਦਰ ਸੀ ਉਹ ਨਾਲ ਹੀ ਸੀ ਅਜੇ ਇਹ ਚੱਲ ਗਏ ਉੱਥੇ ਉੱਥੋਂ ਆਣ ਕੇ ਚੱਲ ਗਏ ਗੰਗਾਨਗਰ ਗੰਗਾਨਗਰ ਇਹ ਬਹਿ ਗਏ ਗੁਰਦੁਆਰੇ ਵਿੱਚ ਜਾ ਕੇ ਤੇ ਇਹਨੀ ਉੱਥੇ ਰੱਖ ਦਿੱਤੀ ਭੁੱਖ ਤਾਂ ਤੇ ਇਹਨੀ ਖਾਲੀ ਉੱਥੇ ਸੌਂ ਕਹਿੰਦੇ ਵੀ ਜਿੰਨਾ ਚਿਰ ਇਸ ਪਾਪੀ ਨੂੰ ਸੋਧਣਾ ਨੀ ਗਾ ਜਿਹਨੇ ਗੁਰਦੁਆਰੇ ਢਾਇਆ ਬੈਦੇ ਨੂੰ ਉਹਨਾਂ ਚਿਰ ਅਸੀਂ ਟੇਕੇ ਨੀ ਬਹਿਣਾ ਠੀਕ ਹੈ ਨਾ ਤੇ ਅਸੀਂ ਟੇਕੇ ਨੀ ਬਹਿਣਾ ਤੇ ਇਹ ਟੋਲੇ ਨੂੰ ਵੀ ਗਏ ਇੱਕ ਵਾਰੀ ਉਹ ਲੁਕ ਗਏ ਇਹਨਾਂ ਦੇ ਸਾਹਮਣੇ ਨੀ ਹੋਏ ਫੇਰ ਉਹ ਜਿਹੜਾ ਬਲਜਿੰਦਰ ਸੀ ਉਹਦੀ ਮਾਂ ਕੋ ਉਹਨਾਂ ਦੇ ਘਰੇ ਗਏ ਉਹਨਾਂ ਦਾ ਹੋਰ ਪਿੰਡ ਸੀ ਉੱਥੇ ਨੇੜੇ ਸੀ ਉਹਦੇ ਕੋਲ ਗਏ ਤੇ ਕਹਿੰਦੀ ਭਾਜੀ ਉਹਨਾਂ ਨੇ ਇਹਨੇ ਤੁਹਾਨੂੰ ਲੱਭਣਾ ਨਹੀਂ ਲੱਭੇ ਮੁੜਿਆ ਫੇਰ ਪੁਲਿਸ ਆਉਂਦੀ ਰਹੀ ਆ ਗਾਂ ਗੁਆਚ ਜਾਏ ਮੱਝ ਗੁਆਚ ਜਾਏ ਬੱਕਰੀ ਗੁਆਚ ਜਾਏ ਤੇ ਤੁਸੀਂ ਆਪਣਾ ਇੱਕ ਬੱਚਾ ਉਹਨੂੰ ਨਹੀਂ ਲੱਭ ਸਕਦੇ ਅਸੀਂ ਆਖਿਆ ਜਦੋਂ ਲੱਜ ਜਾਊਗਾ ਅਸੀਂ ਆਪ ਪੇਸ਼ ਕਰ ਦੇਵਾਂਗੇ ਤੇ ਇਹਨਾਂ ਨੇ ਸਾਨੂੰ ਕਹਿ ਦਿੱਤਾ ਸੀਗਾ ਕਿਉਂ ਸਾਡੇ ਘਰੇ ਜਵਾਨ ਬੰਦਾ ਤਾਂ ਹੈ ਨਹੀਂ ਸੀ ਕੋਈ ਵੀ ਇੱਕ ਛੋਟੀ ਭੈਣ ਸੀਗੀ ਦੋ ਆਪਦੇ ਘਰੇ ਸੀਗੀਆਂ ਤੇ ਇਹਨਾਂ ਨੇ ਕਹਿ ਦਿੱਤਾ ਵੀ ਜੇ ਮੈਂ ਹੋਵਾਂ ਖੇਤ ਚ ਜੇ ਮੈਂ ਹੋਵਾਂ ਮੰਡੀ ਕਿਤੇ ਵੀ ਹੋਵਾਂ ਘਰੇ ਹੋਵਾਂ ਤੁਸੀਂ ਝੂਠ ਨਹੀਂ ਬੋਲਣਾ ਤੁਸੀਂ ਕਹਿਣਾ ਫਲਾਣੇ ਥਾਂ ਆ ਤੇ ਆਪੇ ਮੈਂ ਉਹਨਾਂ ਨੂੰ ਮਿਲ ਲਊਗਾ ਜੋ ਕਹਿਣਾ ਕਹੀ ਜਾਣਦੇ ਹੋ ਅੱਛਾ ਠੀਕ ਆ ਤੇ ਉਹ ਆਏ ਕਈ ਵਾਰੀ ਇੱਕ ਵਾਰੀ ਤੇ ਆ ਗਏ ਰਾਤ ਨੂੰ ਤੇ ਆਏ ਤਾਂ ਕਹਿੰਦੇ ਸੁਣਿਆ ਤੁਸੀਂ ਮਾਣਕੋ ਗਏ ਸੀਗੇ ਇੱਥੇ ਚੰਡੀਗੜ੍ਹ ਸਿਮਰਨਜੀਤ ਮਾਣਕੋ ਇਹ ਕਹਿੰਦਾ ਮੈਨੂੰ ਤੁਸੀਂ ਦੱਸੋ ਵੀ ਇਸ ਵੇਲੇ ਮੇਰੇ ਕੋਲੋਂ ਗਏ ਆ ਤੁਸੀਂ ਤੇ ਮੈਂ ਐਡੀ ਜਦੋਂ ਕੋਈ ਬਾਈ ਜਹਾਜ਼ ਤੇ ਸਿਮਰਜੀਤ ਮਾਣਕੋ ਜਾ ਕੇ ਮੁੜ ਕੇ ਆ ਸਕਦਾ ਆ ਤੇ ਦੂਜੇ ਦਿਨ ਫਿਰ ਆ ਗਏ ਫਿਰ ਆਏ ਫਿਰ ਆਪ ਕੇ ਕੀ ਕਰਦੇ ਆ ਇਹ ਕਹਿੰਦਾ ਆਪ ਕੇ ਸ਼ਰਾਬ ਕਰਦੇ ਆ ਜਾਣ ਕੇ ਕਿਹਾ ਉਹਦਾ ਤੇ ਉਹ ਖਿੜ ਖੜਾ ਕੇ ਹੱਥ ਪਿਆ ਫਿਰ ਕਹਿੰਦਾ ਹੁਣ ਰਾਤ ਆ ਤੁਸੀਂ ਮੇਰੇ ਕੋਲ ਗਏ ਹੋ ਤਾਂ ਮੈਂ ਕਿੱਥੇ ਚੱਲ ਗਿਆ ਇਹਦੀ ਛੇਤੀ ਅਖੇ ਮੈਂ ਘਰੇ ਆ ਸੁੱਤਾ ਪਿਆ ਸੀਗਾ ਮੈਂ ਸ਼ਰਾਬ ਕਰਦਾ ਸੀ ਚੱਲ ਠੀਕ ਆ ਫਿਰ ਉੱਥੇ ਜਾ ਕੇ ਖੜ ਕੇ ਕਹਿੰਦੇ ਪਤਾ ਇਹਨੇ ਨਿਆਂ ਨਹੀਂ ਦੇਣਾ ਆਪਾਂ ਨੂੰ ਤੇ ਕਹਿੰਦੇ ਜਿਹੜੇ ਤੁਹਾਨੂੰ ਮੈਂਡਲ ਦਿੱਤੇ ਆ ਉਹ ਕਿੱਥੇ ਆ ਸਾਨੂੰ ਦਿਖਾਓ ਇਹਨੇ ਕਹਿ ਤਾ ਉਹ ਤਾਂ ਸੁਖਦੇਵ ਦੀ ਮਾਤਾ ਕੁੜੀ ਕੋ ਗਈ ਆ ਉੱਥੇ ਲੈ ਗਈ ਆ
ਤੇ ਫਿਰ ਉੱਥੇ ਜਾ ਕੇ ਕਹਿੰਦੇ ਕਹਿੰਦੇ ਇਹਦੇ ਵਿੱਚ ਪਿਆ ਜਰਮਨ ਦਾ ਪੁਰਜਾ ਜੀ, ਇਹਨੇ ਆਪਾਂ ਨੂੰ ਸੱਚੀ ਗੱਲ ਨੇ ਦੱਸਣੀ ਪਵਾਂ ਜੋ ਸਮਾਜੀ ਗੱਲ ਜੀ ਜੀ ਠੀਕ ਆ ਜੀ, ਉਹ ਫਿਰ ਚੱਲ ਗਏ। ਮਤਲਬ ਕਿ ਪੁਲਿਸ ਨੇ ਕਾਫੀ ਤੰਗ ਕੀਤਾ, ਬਾਰ ਬਾਰ ਆਉਂਦੇ ਰਹੇ। ਆਹੋ ਨਾ ਸਾਨੂੰ ਕੁਛ ਨੇ ਸਾਨੂੰ ਉਦਾਂ ਮੰਡੀ ਵੀ ਲਗਾਈ ਇੱਕ ਵਾਰ ਜੇਲ੍ਹ 'ਚ, ਉਹ ਜੇਲ੍ਹ 'ਚ ਐਂ ਲਗਾਏ ਸੀਗੇ, ਉਹ ਤੰਗ ਨਹੀਂ ਕੀਤਾ। ਇਹ ਗਏ ਸੀ ਦਿੱਲੀ, ਪਤਾ ਕਰਨ ਦਿੱਲੀ ਸੀ ਜਿਹੜਾ ਨਿਮਾ ਨਾ ਉਹਦੀ ਭਰਜਾਈ, ਭਰਾ, ਭੈਣ, ਭਣੋਈਆ ਚਾਰ ਪੰਜ ਜਿਹਨੂੰ ਪੈਂਟਾ ਪੈਂਟਾ ਕਹਿੰਦੇ ਸੀ, ਤੇ ਉਹ ਚਾਰ ਭਰਾ ਸੀਗੇ, ਉਹ ਚਾਰੇ ਸ਼ਹੀਦ ਕਰਤੇ, ਇੱਕ ਹੈਗਾ ਹਜੇ ਗਿਆਨੀ ਉਹਦਾ ਨਾਂ ਆ। ਤੇ ਉਹ ਉੱਥੇ ਗੱਡੀਆਂ ਚਲਾਉਂਦੇ ਸੀ ਜਿਹੜੀਆਂ ਬਿਜਲੀ 'ਤੇ ਚੱਲਦੀਆਂ, ਇਹ ਉੱਥੇ ਜਾ ਕੇ ਰਾਤ ਰਹੇ ਸੀਗੇ, ਰਾਤ ਰਹੇ ਸੀ ਤਾਂ ਇਹਨੂੰ ਪੁੱਛਿਆ ਤੇ ਇਹਨੂੰ ਨਿਆਂ ਨਹੀਂ ਦਿੱਤਾ ਉਹਨਾਂ ਨੇ, ਨਾ ਨਿਆਂ ਨਹੀਂ ਦਿੱਤਾ। ਮੁੜ ਕੇ ਬਾਅਦ 'ਚ ਇੱਕ ਦੋਸਤ ਬਣਾਇਆ ਦੂਏ 16-18 ਦਾ ਸੀਗਾ, ਉਹ ਮੁੰਡਾ ਮਹਿਰਿਆਂ ਦਾ, ਉਹ ਰਹਿੰਦਾ ਬਠਿੰਡੇ ਲੱਗਾ ਸੀਗਾ, ਤੇ ਇਹ ਫਿਰ ਆ ਕੇ ਰਾਤ ਬਠਿੰਡੇ ਉਹਨਾਂ ਕੋਲ ਸਾਡੇ ਘਰੇ ਆਉਂਦਾ ਜਾਂਦਾ ਸੀ, ਮੈਂ ਨਾਂ ਹੀ ਭੁੱਲ ਗਿਆ ਉਹਦਾ। ਤੇ ਇਹ ਫਿਰ ਉਹਨਾਂ ਕੋਲ ਰਾਤ ਦੇ ਕਹਿੰਦਾ ਮਾਛੜ ਕਿੱਦਾਂ, ਮਾਛੜ ਕਹਿੰਦਾ ਸੀ, ਕਹਿੰਦਾ ਵੀ ਮੈਨੂੰ ਤਾਂ ਨਿਆਂ ਨਹੀਂ ਦਿੱਤਾ, ਕਹਿੰਦਾ ਚੱਲ ਮੈਂ ਤੇਰੇ ਨਾਲ ਚੱਲਦਾ, ਚਲੋ ਜੀ ਲੈ ਗਿਆ। ਉਹ ਕਹਿੰਦਾ ਕਹਿੰਦਾ ਸੱਚੀ ਸੱਚੀ ਦੱਸਦੇ ਨੇ ਤਾਂ ਮੈਂ ਤੁਹਾਨੂੰ ਥਾਣੇ ਫੜਾ ਲੈਣਾ। ਤੇ ਉਹ ਕਹਿੰਦਾ ਸੱਚੀ ਸੱਚੀ ਦੱਸੀਏ ਫਿਰ ਬਈ, ਉਹ ਟੱਪ ਗਏ ਪਾਕਿਸਤਾਨ, ਉਹ ਗਏ ਆ ਟ੍ਰੇਨ ਗਲੈਣ, ਤੇ ਬਾਪੂ ਜੀ ਉਹ ਤੁਹਾਨੂੰ ਮਿਲਣੇ ਨਹੀਂ ਗੇ ਤੇ ਤੁਸੀਂ ਘਰੇ ਚਲੇ ਜਾਓ, ਠੀਕ ਹੈ ਨਾ। ਫਿਰ ਉਦਾਂ ਪਹਿਲਾਂ ਮੈਨੂੰ ਰੋਟੀ ਪਾਣੀ ਵੀ ਨਹੀਂ ਪੁੱਛਿਆ, ਡਰ ਗਏ ਉਹ, ਤੇ ਜੇ ਲੈਣ ਕਿਹਾ ਤੁਹਾਨੂੰ ਅੰਦਰ ਕਰਾਊਂਗਾ ਤਾਂ ਵੀ ਡਰ ਗਏ, ਤੇ ਮੁੜ ਕੇ ਫਿਰ ਰੋਟੀ ਪਾਣੀ ਵੀ ਦਿੱਤਾ, ਸੇਵਾ ਕਰੀ, ਸੱਚੀ ਸੱਚੀ ਗੱਲ ਦੱਸ ਦਿੱਤੀ, ਤੇ ਬਾਪੂ ਜੀ ਉਹ ਨਹੀਂ ਮਿਲਣਾ ਤੁਹਾਨੂੰ ਕਿਤੇ ਨਹੀਂ ਮਿਲਣੇ, ਉਹ ਪਾਕਿਸਤਾਨ ਆਇਆ ਇਸ ਵੇਲੇ। ਹਾਂਜੀ ਚਲੋ ਘਰੇ ਆ ਗਏ। ਮੈਨੂੰ ਕਹਿੰਦਾ ਕਿੱਦਾਂ ਖਾਲੀ ਲਾ ਕੇ ਅੱਗੇ ਰਿਪੋਰਟ ਦੇਣੀ ਆ, ਮੈਂ ਕਿਹਾ ਨਾ ਕੋਈ ਰਿਪੋਰਟ ਦੇਣੀ, ਨਾ ਕੋਈ ਕੁਛ ਦੇਣਾ, ਨਾ ਉਹ ਅੱਜ ਕਰੇ ਆਉਣ ਤਾਂ ਅੱਜ ਨਾ ਆਉਣ ਕੱਲ੍ਹ ਨੂੰ ਕਰੇ, ਪੂਰੀ ਕਰਵਾਉਣੀ ਦੇਣੀ ਦੇਣੀ ਆ, ਅਤੇ ਆਪਾਂ ਦੂਜਿਆਂ ਨੂੰ ਬੇਦੋਸ਼ਿਆਂ ਨੂੰ ਆਪਾਂ ਕੱਲ੍ਹ ਪਸਾਉਣਾ ਆ, ਉਹਨਾਂ ਦਾ ਕੋਈ ਕਸੂਰ ਨਹੀਂ ਕਰਦਾ ਗਿਆ, ਨਹੀਂ ਰੱਖੇ ਆ, ਰੋਟੀ ਪਾਣੀ ਵੀ ਖੜਾਇਆ, ਸੇਵਾ ਵੀ ਕਰੀ ਹੋਊਗੀ, ਉਹ ਡਰਦੇ ਸੱਚ ਨਹੀਂ ਤੈਨੂੰ ਦੱਸਦੇ ਸੀ, ਅਸੀਂ ਕੁਛ ਵੀ ਨਹੀਂ ਕਰਨਾ। ਮੈਂ ਕਿਹਾ ਕਹਿੰਦਾ ਠੀਕ ਆ ਹੈਂ। ਅਤੇ ਫਿਰ ਆਈ ਪੁਲਿਸ ਸਾਨੂੰ ਲੈਣ ਆਈ, ਲੈਣ ਗਈ ਸਾਨੂੰ ਲੈ ਗਈ ਗਾਈ ਸ਼ੰਭਰ, ਗਾਈ ਫਿਰ ਜਾ ਕੇ ਉਹਨੇ ਸਾਡੀਆਂ ਫੋਟੋ ਖਿੱਚੀਆਂ, ਕਹਿੰਦੇ ਵੀ ਇਹ ਫੋਟੋ ਸਾਡੀਆਂ ਪਾਕਿਸਤਾਨ ਘੱਲਣੀਆਂ ਆ, ਅਤੇ ਉਹਨਾਂ ਦੇ ਨਾਲ ਸਾਡੇ ਚਿਹਰੇ ਨਾਲ ਚਿਹਰਾ ਮਿਲੂ ਤਾਂ ਪਤਾ ਲੱਗ ਜਾਊਗਾ, ਫੋਟੋ ਜ਼ਰੂਰ ਖਿੱਚੀਆਂ ਲਗਾਏ ਆ ਸਾਨੂੰ, ਉੱਦਾਂ ਨਹੀਂ ਸਾਨੂੰ ਥਾਣੇ ਥੋਣੇ ਕਦੇ ਵੀ ਨਹੀਂ ਗਏ, ਅਤੇ ਉੱਦਾਂ ਇਹਨੂੰ ਝਿੜਕੇ ਝੁੜਕੇ ਮਾਰ ਦੇ ਰਹੇ। ਅਤੇ ਇੱਕ ਵਾਰੀ ਸਾਡੇ ਸਰਪੰਚ ਆ ਉੱਥੇ ਸੰਤਾਈ ਦਾ, ਉਹਨਾਂ ਮਲੂਕਾ ਸੀ, ਅਤੇ ਇਹ ਕਹਿੰਦਾ ਵੀ ਤੇਰਾ ਜਿਹੜਾ ਥਾਣੇਦਾਰ ਉਹਨੂੰ ਜਾਣ ਦੱਸਗਾ ਵੀ ਜਪ ਕੇ ਮਾਰਦਾ ਆ, ਕਹਿੰਦਾ ਚੰਗਾ ਤੂੰ ਆਖੇ ਭਾ ਚੱਲ ਵੀਰਾ ਤੂੰ ਚੱਲ ਤੇ ਮੈਂ ਆ ਜਾਊਂਗਾ ਉੱਥੇ, ਅੱਡੇ 'ਤੇ ਆ ਜਾਈ ਤੂੰ, ਇਹ ਅੱਡੇ 'ਤੇ ਚੱਲ ਗਏ। ਉਹ ਵੀ ਆ ਗਿਆ, ਉਹ ਵੀ ਆ ਗਿਆ ਤਾਂ ਕਹਿੰਦਾ ਚੱਲ ਬਈ ਥਾਣੇਦਾਰ ਕੋਲ ਲੈ ਗਿਆ, ਕਹਿੰਦਾ ਹਾਂ ਬਈ ਦੱਸ ਵੀ ਤੂੰ ਕਿਵੇਂ ਝਿੜਕੇ ਮਾਰਦਾ ਆ, ਇਹ ਮੇਰੇ ਹੈਗੇ ਤਾਏ ਦਾ ਲੜਕਾ ਮੇਰਾ ਭਰਾ ਆ, ਜਦੋਂ ਲੱਜ ਜਾਊਗਾ ਅਸੀਂ ਆਪੇ ਪੇਸ਼ ਕਰ ਦੇਵਾਂਗੇ, ਅਤੇ ਤੂੰ ਅਸੀਂ ਇਹਨਾਂ ਨੂੰ ਦਬਕਾ ਝਿੜਕਾ ਨਹੀਂ ਮਾਰਨਾ, ਇਹਨੇ ਤੰਗ ਨਹੀਂ ਕਰਨਾ, ਨਹੀਂ ਮੁੜ ਕੇ ਨਹੀਂ ਕੁਛ ਵੀ ਕਿਹਾ, ਫੋਟੋ ਸਾਡੀਆਂ ਖਿੱਚ ਕੇ ਪਾਕਿਸਤਾਨ ਕਰ ਦਿੱਤੀਆਂ, ਉਦੋਂ ਜ਼ਰੂਰ ਸਾਨੂੰ ਲੈ ਕੇ ਗਏ ਆ, ਅਤੇ ਉੱਦਾਂ ਨਹੀਂ ਲੈ ਕੇ ਗਏ, ਆਉਂਦੇ ਤਾਂ ਰਹੇ ਆ, ਗੇੜੇ ਮਾਰਦੇ ਰਹੇ ਆ, ਫੇਰੇ ਜਿੰਦੇ ਦੇ ਘਰਦਿਆਂ ਨੂੰ ਬਹੁਤ ਤੰਗ ਕਰਿਆ, ਉਹਨਾਂ ਦੀਆਂ ਤਾਂ ਮੱਝਾਂ ਵੀ ਮੱਝਾਂ ਪਸ਼ੂ ਵੀ ਥਾਣੇ ਲੈ ਗਏ ਸੀਗੇ, ਜੇ ਤਵੇ ਦੇ ਉੱਤੇ ਰੋਟੀ ਪੱਕਦੀ ਆ ਨਾ, ਪੱਕਦੀ ਹੈ ਤੇ ਪੁਲਿਸ ਦੀਆਂ ਗੱਡੀਆਂ ਦੀਆਂ ਗੱਡੀਆਂ ਆ ਜਾਂਦੀਆਂ, ਤੇ ਜਿਹੜਾ ਜਿੰਦੇ ਦਾ ਪਿਓ ਸੀ ਉਹ ਸੀ ਫੌਜੀ, ਉਹ ਚੰਗਾ ਤਗੜਾ ਜਵਾਨ ਸੀ, ਉਹ ਕੰਧ ਟੱਪ ਜਾਂਦਾ ਸੀਗਾ, ਤੇ ਇੱਕ ਜਿੰਨੇ ਭੜੇਜੀ ਨੂੰ ਲੈ ਗਏ ਸੀ ਉਹਨੂੰ ਵੀ ਬਹੁਤ ਕੁੱਟਿਆ ਮਾਰਿਆ ਸੀਗਾ, ਤੇ ਸਾਡੇ ਰਿਸ਼ਤੇਦਾਰ ਨੂੰ ਕਿਸੇ ਨੂੰ ਵਜ੍ਹਾ ਨਹੀਂ ਆਉਣ ਦਿੱਤੀ, ਸੰਦੇਵ ਨੇ ਕਿਸੇ ਨੂੰ ਵਜ੍ਹਾ ਨਹੀਂ ਆਉਣ ਦਿੱਤੀ, ਨਾ ਬਿਲਕੁਲ। ਬਾਪੂ ਜੀ ਜੇਕਰ ਗੱਲ ਕਰੀਏ ਭਾਈ ਸੁਖਦੇਵ ਸਿੰਘ ਸੁੱਖਾ ਹੋਰਾਂ ਦੇ ਸ਼ੌਕ ਦੀ, ਤਾਂ ਜਦੋਂ ਪਹਿਲਾਂ ਘਰ ਦੇ ਵਿੱਚ ਹੁੰਦੇ ਸੀਗੇ ਅਤੇ ਬਚਪਨ ਦੇ ਵਿੱਚ ਜਾਂ ਜਵਾਨੀ ਦੇ ਵਿੱਚ ਜਦੋਂ ਘਰੇ ਸੀਗੇ ਅਤੇ ਕੀ ਸ਼ੌਕ ਸੀਗੇ, ਕੀ ਕਰਿਆ ਕਰਦੇ ਸੀਗੇ? ਉਹਨਾਂ ਨੂੰ ਖੇਡਣ ਖੁੱਡਣ ਦਾ ਸ਼ੌਕ ਸੀ ਜੀ, ਅਤੇ ਬਾਕੀ ਉਹ ਕਿਸੇ ਨਾਲ ਲੜਾਈ ਝਗੜਾ ਨਹੀਂ ਸੀ ਕਰਦੇ ਜੀ, ਨਾਲ ਗਾਂ ਕੱਢਦੇ, ਚੰਗਾ ਸੀ, ਠੰਡੇ ਸੁਭਾਅ ਦੇ ਬੰਦੇ ਸਨ ਜੀ, ਤੇ ਠੀਕ ਹਰੇਕ ਜਮੈਤ ਵਿੱਚ ਸਹੀ ਪਾਸ ਹੁੰਦੇ ਰਹੇ ਜੀ ਜੀ। ਉਹਨਾਂ ਨੇ
ਅੰਮ੍ਰਿਤ ਛਕਿਆ ਜਿਹੜਾ ਉਹ ਉਹਨਾਂ ਨੇ ਛਕਿਆ ਪਹਿਲੋਂ ਸੀਗਾ ਜਾਂ ਬਾਅਦ ਦੇ ਵਿੱਚ? ਨਹੀਂ ਜੀ, ਅੰਮ੍ਰਿਤ ਉਹਨਾਂ ਨੇ ਨਹੀਂ ਛਕਿਆ ਜੀ ਜੀ ਕਪੜੇ ਰੱਖੇ ਸੀਗੇ ਤੇ ਉਹਨਾਂ ਚ ਫਾਂਸੀ ਲਈ ਆ ਉਹਨਾਂ ਨੇ ਤੇ ਜਿਲੇ ਉਹਨਾਂ ਨੂੰ ਫਾਂਸੀ ਦੇ ਚੜਾਇਆ ਜਦੋਂ ਜਦੋਂ ਜਨਰਲ ਵੈਦਿਆ ਜਿਹੜਾ ਸੀਗਾ ਉਸਨੂੰ ਮਾਰਿਆ ਤਾਂ ਤੁਹਾਡੇ ਤੱਕ ਕਿੱਦਾਂ ਖਬਰ ਪਹੁੰਚੀ, ਤੁਹਾਨੂੰ ਕਿੱਦਾਂ ਪਤਾ ਲੱਗਾ? ਜਦੋਂ ਉਹਨੂੰ ਮਾਰਿਆ ਇਹਨੀ ਖਵਾਰਾਂ ਵੀ ਵੇਚੀਆਂ, ਇਹਨੀ ਲਿਫਾਫੇ ਵੀ ਵੇਚੇ ਆ, ਇਹਨੀ ਅੰਬਾਲੀ ਰੇਹੜੀ ਵੀ ਲਾਈ ਆ, ਅੱਜ ਅੰਦਾਸ ਮਾਰਿਆ ਅੰਬਾਲੀ ਰੇਹੜੀ ਲਾ ਕੇ ਲੜੀ ਤਮਾਕਣ ਦਾ ਜਵਾਈ ਮਾਰਿਆ, ਉਹ ਪਤਾ ਨੀ ਉਹ ਦਸ ਚ ਮਾਰਿਆ ਜਾ ਕੇ, ਇਹ ਦੋ ਮਾਰੇ ਆ ਤੇ ਤੀਜਾ ਮਾਰਿਆ ਬੈਦਾ ਹੈ ਤੇ ਕਮਰਾ ਲੈ ਲਿਆ ਵੀ ਅਸੀਂ ਪਾਣੀ ਵਾਲੇ ਮੁੰਡੇ, ਆਂਟੀ ਸਾਨੂੰ ਕਮਰਾ ਦੇ ਦੇ, ਕਿਰਾਇਆ ਤੈਨੂੰ ਦੇ ਦੇਵਾਂਗੇ, ਸਮਾਨ ਖਾਣੇ ਪੀਣੇ ਵਾਲਾ ਸਭ ਕੋਲ ਰੱਖਦੇ ਸੀ ਟੱਕਾ ਟੱਕਾ ਤੇ ਉੱਥੇ ਰਹਿੰਦੇ ਸੀ ਤੇ ਤਕਾਰਾਂ ਘਰੇ ਫਿਰ ਤੁਰ ਕੇ ਆ ਜਾਂਦੇ ਸੀ ਗੇੜਾ ਗੂੜਾ ਮਾਰ ਕੇ ਤੇ ਇੱਧਰ ਚੱਲ ਗਈ ਪੁਲਿਸ, ਪੁਲਿਸ ਫੜਾਈ ਆ ਕਿਸੇ ਗਦਾਰ ਨੇ, ਗਦਾਰ ਦਾ ਸਾਨੂੰ ਪਤਾ ਵੀ ਲੱਗ ਗਿਆ, ਗਦਾਰ ਵੀ ਜਿੰਦੇ ਦਾ ਲੱਗਦਾ ਹੀ ਸੀ, ਮਾਮਾ ਲੱਗਦਾ ਸੀ ਉਹ ਉਹਨਾਂ ਦਾ ਗਦਾਰ ਸੀਗਾ ਤੇ ਉੱਥੇ ਪਹੁੰਚ ਗਏ ਜਦੋਂ ਤਾਂ ਕਹਿੰਦੇ ਵੀ ਅਸੀਂ ਉਸ ਕਮਰੇ ਦੇ ਮੂਹਰੇ ਪਹੁੰਚ ਗਏ ਪੁੱਛ ਪੁੱਛ ਕੇ ਜਿੱਥੇ ਉਹ ਸੀਗੇ ਤੇ ਉਹ ਕਹਿੰਦੇ ਵੀ ਅਸੀਂ ਤਾਂ ਜਿੰਦੇ ਸੁੱਖੇ ਨੂੰ ਮਿਲਣਾ ਆ ਕੇ ਤੇ ਸੀਗੇ ਤਾਂ ਇਹੋ ਹੀ, ਇਹ ਕਹਿੰਦੇ ਜਿੰਦੇ ਸੁੱਖੇ ਨੂੰ ਮਿਲਣਾ ਆ, ਕਹਿੰਦੇ ਹਾਂ, ਕਹਿੰਦੇ ਸਾਨੂੰ ਹੁਣੇ ਮਰਾ ਦਿੰਦੇ ਆ ਤੇ ਅੰਦਰ ਉਹਨਾਂ ਨੇ ਬਹਾ ਲਿਆ, ਮਠਿਆਈਆਂ ਕਾਜੂ ਬਦਾਮ ਚੰਗੀ ਉਹਨਾਂ ਦੀ ਸੇਵਾ ਵਧੀਆ ਕਰੀ ਕਰਕੇ ਸੇਵਾ ਤੇ ਉੱਥੋਂ ਉਹਨਾਂ ਨੂੰ ਕੀ ਕਰਿਆ ਅੰਦਰ ਬਾੜ ਕੇ ਤੇ ਜਿੰਦਾ ਲਾ ਕੇ ਤਾਂ ਫਰਾਰ ਹੋ ਗਏ, ਉੱਥੋਂ ਨੀ ਫੜੇ ਗਏ, ਇੱਕ ਤਾਂ ਗੱਡੀ ਚ ਪੁਲਿਸ ਪਈ ਸੀ ਉੱਥੋਂ ਫੜ ਹੋ ਜਾਣਾ ਸੀ, ਉੱਥੋਂ ਗੱਡੀ ਦੇ ਤੁਰੇ ਜਾਂਦੇ ਹੁੰਦੇ ਨੇ ਜਿਹੜੇ ਵਿਚਾਰੇ ਤੁਰੇ ਖਾਲੀ ਹੁੰਦੇ ਆ ਤੇ ਉਹਨਾਂ ਦੇ ਉੱਤੇ ਲੰਮੇ ਪੈ ਗਏ ਢਿੱਡ ਭਾਰ ਲੰਮੇ ਪੈ ਰਹੇ, ਜਿਲੇ ਪੰਜ ਛੇ ਸਟੇਸ਼ਨ ਗੱਡੀ ਲੰਘ ਗਈ ਨਾ ਤੇ ਫੇਰ ਕਿਤੇ ਜਾ ਕੇ ਖੜੀ ਤੇ ਉੱਥੋਂ ਉੱਤਰ ਕੇ ਭੱਜ ਗਏ, ਉੱਥੋਂ ਵੀ ਨੀ ਫੜੇ ਗਏ ਤੇ ਫੇਰ ਇਹ ਜਦੋਂ ਬੈਦਾ ਉੱਥੇ ਕੋਠੀ ਬਣਾਉਂਦਾ ਸੀਗਾ, ਉਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਕੁਝ ਬੈਂਕ ਡਕੈਤੀਆਂ ਦੀ ਗੱਲ ਜਿਹੜੀ ਉਹ ਬੈਂਕ 'ਚ ਸੁੱਕਾ ਤੇ ਨਿੰਮਾ ਹੈਨੀ ਸੀ ਜੀ, ਵਿੱਕੀ ਵੀ ਹੈਨੀ ਸੀ, ਉਹ ਜਿੰਦੇ ਨੇ ਡਾਕਾ ਮਾਰਿਆ ਜਿੰਦੇ ਦੇ ਨਾਲ ਹੋਰ ਸੀ, ਸੁੱਕਾ ਉਦੋਂ ਜੇਲ੍ਹ 'ਚ ਸੀਗਾ ਜਿਹੜਾ ਲੁਧਿਆਣੇ ਦਾ ਤਕੜਾ ਡਾਕਾ ਮਾਰਿਆ ਨਾ, ਉਹ ਜਿੰਦੇ ਨੇ ਮਾਰਿਆ 12 ਵਜੇ ਟਰੱਕ ਭਰਿਆ ਕਿੰਨੀਆਂ 13 ਬੋਰੀਆਂ ਭਰੀਆਂ ਹਜ਼ਾਰਾਂ ਦੀਆਂ ਤੇ 500 ਦਾ ਕੋਈ ਨੀ ਸਭ ਵਿੱਚ 13 ਬੋਰੀਆਂ ਭਰੀਆਂ ਤੇ ਉਹਨਾਂ ਨੇ ਲਿਆ ਕੇ ਕਹਿੰਦੇ ਉਹਦਾ ਪਿਓ ਕਹਿੰਦਾ ਉਹ ਜਿੰਦਿਆ ਕਹਿੰਦਾ ਇੱਕ ਬੋਰੀ ਘਰੇ ਸਿੱਧਣ ਦੇ ਲਿਆ ਕੇ ਤੇ ਸਾਡੇ ਮਗਰ ਤਾਂ ਜਾਂਦੇ ਅਸੀਂ ਏਡੀ ਦੂਰ ਕਿੱਦਾਂ ਜਾਈਏ, ਕਹਿੰਦਾ ਡੈਡੀ ਕੌਮ ਦਾ ਪੈਸਾ ਕੌਮ ਤੇ ਲੱਗੇ ਘਰੇ ਦਵਾਨੀ ਨੀ ਜਾਣੀ ਚਾਹੀਦੀ, ਉਹਨੇ ਗੁਰਦੁਆਰਿਆਂ 'ਚ ਲਿਆ ਕੇ ਸਿੱਧ ਦਿੱਤੇ ਤੇ ਜਿਹਨਾਂ ਨੇ ਕਈਆਂ ਤਾਂ ਜ਼ਮੀਨਾਂ ਖਰੀਦ ਲਈਆਂ ਉਹਨਾਂ ਪੈਸਿਆਂ ਦੀਆਂ ਤਕੜਿਆਂ ਤਕੜਿਆਂ ਨੀ, ਉਦੋਂ ਸੁੱਖਾ ਨਾਲ ਹੈ ਨੀ ਸੀ, ਨਾ ਨਿੰਮਾ ਨਾਲ ਸੀ ਨਾ ਜੰਗਲੀ ਨਾਲ ਸੀ, ਉਹ ਹੈ ਨੀ। ਫਿਰ ਜਦੋਂ ਤੁਸੀਂ ਦੱਸਿਆ ਕਿ ਗੱਡੀ ਦੇ ਉੱਤੋਂ ਜਦੋਂ ਕਈ ਸਟੇਸ਼ਨ ਲੰਘੇ ਤੇ ਫਿਰ ਉੱਥੋਂ ਉਤਰੇ ਤੇ ਫਿਰ ਕਿੱਥੇ ਗਏ? ਫਿਰ ਉੱਥੇ ਤੈਨੂੰ ਦੱਸਿਆ ਉੱਥੇ ਕਮਰੇ 'ਚ, ਉੱਥੇ ਕਮਰੇ 'ਚ ਗਿਆ ਤਾਂ ਇਹਨੇ ਫਿਰ ਨਾ ਜਿਹੜਾ ਕਮਰਾ ਲਿਆ ਸੀ ਤੇ ਇਹਨੇ ਕਹਿਣ ਧੋਬੀ ਬਣ ਗਿਆ ਜੀ, ਸੁੱਖਾ ਜੀ ਧੋਬੀ ਬਣ ਕੇ ਤੇ ਬੈਦਾ ਕੋਠੀ ਬਣਾਉਂਦਾ ਸੀਗਾ ਜੀ ਤੇ ਉੱਥੇ ਰਹਿੰਦਾ ਸੀਗਾ, ਗੱਡੀ ਵੀ ਸੀ ਉਹਦੇ ਕੋਲ, ਘਰ ਵਾਲੀ ਸੀ ਤੇ ਨਿਆਣੇ ਨਿੱਕੇ ਵੀ ਸੀਗੇ ਤੇ ਉੱਥੇ ਮੋਹਰੇ ਪੁਲਿਸ, ਕਿਉਂ ਗੱਡੀ ਪਤਾ ਹੁੰਦਾ ਇਹ ਅਫਸਰ ਦੀ ਗੱਡੀ ਆ, ਪੁਲਿਸ ਵੀ ਖੜੀ ਸੀ ਉੱਥੇ ਤੇ ਕਹਿੰਦੇ ਬਈ ਸਾਹਿਬ ਦੇ ਕੱਪੜੇ ਦੇਣੇ, ਮੈਂ ਧੋਬੀ ਆ ਧੋ ਕੇ ਲਿਆਇਆ ਪ੍ਰੈਸ ਕਰਕੇ ਤੇ ਕਹਿੰਦੇ ਆਖੇ ਆਹੀ ਆ ਗੱਡੀ, ਆਹੀ ਕੋਠੀ ਆ, ਆਹ ਗੱਡੀ ਖੜੀ ਆ, ਜੋ ਗੇੜੇ ਮਾਰੇ ਤੇ ਗੱਡੀ ਦਾ ਨੰਬਰ ਲਾ ਲਿਆਂਦਾ, ਨੰਬਰ ਲਾ ਲਿਆਂਦਾ ਤੇ ਗੇੜੇ ਗੂੜੇ ਮਾਰਦੇ ਰਹੇ ਤੇ ਫੇਰ ਜਿਹੜੇ ਇਹ ਘਰ ਵਾਲੀ ਨਾ ਸੀ ਬਾਡੀਗਾਰ ਨਾ ਸੀ,
ਤੇ ਕਹਿੰਦੇ ਸਬਜ਼ੀ ਖਰੀਦਣ ਜਾਣਾ ਜੀ। ਸਬਜ਼ੀ ਖਰੀਦਣ ਚੱਲ ਗਏ ਤਾਂ ਮਗਰੇ ਗੱਡੀ ਲਾਤੀ ਇਹਨਾਂ ਨੇ ਜੀ। ਗੱਡੀ ਸੀ ਜਿਹੜੀ ਕਾਲੇ ਰੰਗ ਦੀ ਗੱਡੀ ਸੀ, ਹਿੰਦੋ ਸਚੋਕੀ ਗੱਡੀ ਸੀਗੀ ਤੇ ਬਿਨਾਂ ਕਿੱਕ ਤੋਂ ਚੱਲਦੀ ਸੀ ਜੀ। ਤੇ ਪਾਸੇ ਖੜੀ ਕਰ ਦਿੱਤੀ ਲਾਤੀ ਲਿਆ ਕੇ ਜੀ, ਖੜੇ ਦੇਖੀ ਗਏ ਜੀ। ਉਹ ਸਬਜ਼ੀ ਸੁਬਜ਼ੀ ਖਰੀਦੀ ਗਏ, ਖਰੀਦ ਖਰੂਦ ਕੇ ਤੇ ਜ਼ਿਲ੍ਹੇ ਨਿਕਲੇ ਬਾਹਰ ਜੀ। ਤੇ ਗੱਡੀ ਮਗਰ ਲਾਤੀ ਤੇ ਉੱਥੇ ਮਿਲਟਰੀ ਦਾ ਘਰ ਸੀਗਾ, ਮਿਲਟਰੀ ਬਹੁਤ ਸੀ ਉੱਥੇ ਜੀ। ਤੇ ਜ਼ਿਲ੍ਹੇ ਗੱਡੀ ਮਗਰ ਲਾਤੀ ਤੇ ਸੁੱਖੇ ਨੇ ਫਿਰ ਅਰਦਾਸ ਕਰੀ, ਕਹਿੰਦਾ ਹਥਿਆਰ ਨੂੰ, ਕਹਿੰਦਾ ਹਥਿਆਰਾ ਹੁਣ ਤੂੰ ਅਖੇ ਜਵਾਬ ਨਾ ਦੇ ਜਮੀ ਅਖੇ। ਤੇ ਜਿੰਦੇ ਨੇ ਕਹਿ, ਸੁੱਖੇ ਨੇ ਕਹਿਤਾ ਅਖੇ ਮਗਰ ਲਾ ਦੇਵਾਂ ਜੀ, ਤੇ ਜਿੰਦੇ ਨੇ ਕਹਿਤਾ ਲਾ ਦੇ ਜੀ। ਸੁੱਖੇ ਨੇ ਕਹਿਤਾ ਛੱਡ ਦੇਵਾਂ, ਤੇ ਜਿੰਦੇ ਨੇ ਕਹਦੇ 30 ਦੀਆਂ 30 ਛੱਡਦੇ ਅਖੇ ਜੀ। ਤੇ ਬਸ ਚੱਲਦੀ ਕਾਰ ਸੀ, ਚੱਲਦਾ ਮੋਟਰਸਾਈਕਲ ਸੀ ਜੀ। ਇੱਥੇ ਕੰਧ ਵਿੱਚ ਮਾਰੀਆਂ ਫਿਰ ਜੀ, ਉੱਥੇ ਟੇਢਾ ਕਰ ਦਿੱਤਾ ਜੀ, ਉੱਥੇ ਟੇਢੀ ਕਾਰ ਹੋ ਗਈ। ਤੇ ਘਰ ਵਾਲੀ ਦੇ ਥੋੜ੍ਹੀ ਜਿਹੀ ਕੋਈ ਪੱਟ ਲੱਗੀ ਮਾਰੀ ਗਈ ਜੀ। ਤੇ ਉਹਨੂੰ ਕਹਿਤਾ ਵੀ ਤੂੰ ਸਾਡੀ ਭੈਣ ਆ, ਅਸੀਂ ਤੈਨੂੰ ਮਾਰਨਾ ਨਹੀਂ ਚਾਹੁੰਦੇ ਸੀ, ਤੂੰ ਨਾਲ ਬੈਠੀ ਕਰਕੇ ਤੇ ਥੋੜ੍ਹੀ ਜਿਹੀ ਲੱਗ ਗਈ ਜੀ। ਤੇ ਉਹਨੇ ਕਿਹਾ ਵੀ ਬਾਂਹ ਫੜ ਕੇ ਨੇ ਮਾਰਿਆ, ਉੱਥੇ ਜਿਹੜੇ ਤਲਾਸ ਹੋਈ ਜੀ, ਤੇ ਉਹਨੇ ਫੜੀ ਸੁੱਕੇ ਦੀ ਬਾਂਹ ਵੀ ਇਹਨੇ ਮਾਰਿਆ ਜੀ। ਤੇ ਮੋਹਰੇ ਆ ਗਈ ਇੱਕ ਕੰਧ, ਜਦੋਂ ਮਾਰ ਕੇ ਤੇ ਚਕਾਰਾ ਛੱਡ ਕੇ ਤੇ ਕਮਰੇ ਚੱਲ ਗਿਆ, ਮੂੰਹ ਬਦਲ ਲਿਆ, ਅਸੀਂ ਲੀੜੇ ਬਦਲ ਲਏ ਉਸਦੇ ਜੀ। ਰੋਟੀ ਬਣਾ ਕੇ ਆਏ ਸੀ, ਰੋਟੀ ਕਹਿੰਦੇ ਜਿੰਨੇ ਪਾਪੀ ਨੂੰ ਸੋਧ ਕੇ ਆ ਕੇ ਖਾਣੀ ਅੱਜ ਜੀ ਹੈਂ। ਤੇ ਉਹ ਫਿਰ ਜਦੋਂ ਉੱਥੇ ਲੈ ਗਏ ਤੇ ਜਿਹੜੀ ਕੰਧ ਸੀ, ਕੰਧ ਦੇ ਵਿੱਚ ਗੱਡੀ ਵੱਜੀ ਜੀ, ਉਹ ਥੋੜ੍ਹੀ ਜਿਹੀ ਕੰਧ ਡਿੱਗ ਪਈ ਜੀ। ਤੇ ਉੱਥੇ ਲਿਖ ਦਿੱਤਾ ਵੀ ਇੱਥੋਂ ਫਿਰ ਜਾ ਕੇ ਬਾਅਦ 'ਚ ਇੱਥੋਂ ਸ਼ਿਕਾਰ ਲੱਭਿਆ ਜੀ, ਤੇ ਕਮਰੇ 'ਚ ਗਿਆ। ਇਹ ਫਿਰ ਬਾਅਦ ਦੇ ਵਿੱਚ ਜਦੋਂ ਉਹਨੂੰ ਵੈਦਿਆ ਨੂੰ ਮਾਰ ਦਿੱਤਾ, ਉਸ ਤੋਂ ਬਾਅਦ ਦੇ ਵਿੱਚ ਫਿਰ ਕਿੱਧਰ ਨੂੰ ਚਲੇ ਗਏ, ਕਿੱਥੇ ਫਰਾਰ ਹੋ ਗਏ ਫਿਰ ਉਹ ਦੋਵੇਂ ਵੱਖ ਵੱਖ ਹੋ ਗਏ? ਜਿੰਦਾ ਇਹ ਜਿਹੜਾ ਜਿੰਦਾ ਸੀਗਾ ਜੀ, ਉਹ ਤਾਂ ਲੈਣ ਗਿਆ ਸੀ ਅਸਲਾ ਜੀ, ਦਿਲ ਨੂੰ ਜੀ। ਤੇ ਜਿਹੜਾ ਨਿੰਮਾ ਸੀ, ਇਹ ਤਿੰਨੇ ਉਹਦਾ ਕੋਲੋ ਕੋਲੀ ਕਮਰਿਆ ਸੀਗੇ ਜੀ। ਤੇ ਜਿਹੜਾ ਸਾ ਨਿਰਮਲ, ਇਹ ਸੀ ਅਣਜਾਣ ਜੀ, ਜਿੰਦਾ ਸੀ ਮੋਟਰਸਾਈਕਲ ਚਲਾਉਣ ਦਾ ਮੇਲ ਜੀ, ਤੇ ਸੁੱਖਾ ਸੀ ਗੋਲੀ ਚਲਾਉਣ ਦਾ ਜੀ ਹੈਂ ਜੀ। ਤੇ ਜਿੰਦੇ ਨਿੰਮੇ ਨੂੰ ਨਾਲ ਨਹੀਂ ਲੜਾਉਂਦੇ ਸੀ ਜੀ, ਇਹ ਨਿੰਮਾ ਧੱਕੇ ਨਾਲ ਇਹਨਾਂ ਨਾਲ ਰਲ ਗਿਆ ਜੀ, ਉੱਥੇ ਆਪਣੇ ਦਿੱਲੀ ਜੀ। ਇਹਦੇ ਸੀਗੇ ਨਾ ਉੱਥੇ ਭੈਣ ਭੁਲ ਗਿਆ ਸਾਰੇ ਰਹਿੰਦੇ, ਜਿਹੜੇ ਮੇਰੇ ਚਾਰ ਤਾਂ ਪੰਜ, ਤਿੰਨ ਤਾਂ ਇਹਦੇ ਭਾਂਜੇ ਮਾਰ ਦਿੱਤੇ ਜੀ, ਇੱਕ ਇਹਦਾ ਭਰਾ ਮਾਰਿਆ ਜੀ, ਜਿੰਦੇ ਉਹਦੇ ਨਿੰਮੇ ਦਾ ਤਗੜਾ ਬੰਦਾ ਬੰਦਾ ਮਾਰਿਆ ਹਾਂ ਜੀ ਜੀ। ਤੇ ਰਣਜੀਤ ਦਿਆਲ ਨੂੰ ਕਹਿੰਦੇ ਅੱਜ ਸੋਧਣ ਜਾਣਾ ਜੀ, ਤੇ ਕਹਿੰਦਾ ਨਹੀਂ ਤੂੰ ਜਾਣਿਆ, ਤੂੰ ਰਹਿਣ ਦੇ ਨਿਮਿਆ ਤੇ ਜਿੰਦੇ ਨੂੰ ਆ ਜਾਂਦੇ ਅਸਾਰਾ ਲੈ ਕੇ। ਉਹ ਨਿੰਮਾ ਮੰਨਿਆ ਨੇ, ਕਹਿੰਦਾ ਤੂੰ ਰੋਟੀ ਆ ਕੇ ਖਾਣੀ ਤੂੰ ਚੱਲ। ਐਕਸੀਡੈਂਟ ਹੋ ਗਿਆ ਤੇ ਸੁੱਕਾ ਡਿੱਗ ਪਿਆ, ਜਿਹੜੇ ਹਥਿਆਰ ਸੀ ਉਹ ਵੀ ਖਿਲਰ ਗਏ ਸਾਰੇ, ਤਣੀ ਟੁੱਟ ਗਈ ਉਹਦੀ ਬੈਗ ਦੀ ਤੇ ਖੂਨ ਨਿਕਲਣ ਲੱਗ ਗਿਆ।
ਫੇਰ ਜਕਾਰਾ ਛੱਡ ਕੇ ਥਿਆਰ ਚੱਕ ਕੇ ਇਕੱਠੇ ਕਰਕੇ ਪਾ ਕੇ ਸਿਖਾੜ ਕੇ ਉੱਥੋਂ ਫੇਰ ਚੱਲ ਪਏ ਜੀ, ਨਿਕਲ ਗਏ ਉੱਥੋਂ, ਫੇਰ ਦੁਨੀਆ ਇਕੱਠੀ ਹੋ ਗਈ ਬਹੁਤ, ਫੇਰ ਵੀ ਨਿਕਲ ਗਏ ਜੀ ਜੀ। ਤੇ ਇਹ ਜਿਹੜਾ ਨਿੰਮਾ ਆ ਨਾ, ਇਹ ਜਦੋਂ 2-3 ਕਿਲੋਮੀਟਰ ਦੂਰ ਚੱਲ ਗਿਆ ਨਾ ਜੀ, ਤੇ ਕਹਿੰਦਾ ਉੱਤੋਂ ਰੋ ਤੇਰਾ ਮੈਂ ਖੂਨ ਪੁੰਜਾ ਕੇ। ਉਹ ਕਹਿੰਦਾ ਰਹਿਣ ਦੇ, ਅਸੀਂ ਪਿਪਲੀ ਸਟੇਸ਼ਨ 'ਤੇ ਮੋਟਰਸਾਈਕਲ ਛਿੱਟ ਗਏ, ਅਸੀਂ ਗੱਡੀ ਚੜ੍ਹ ਜਾਣਾ ਅਤੇ ਤੂੰ ਮੈਨੂੰ ਪੰਜੇ ਨਾ ਤਾਰ, ਤੂੰ ਰਹਿਣ ਦੇ। ਉਹ ਕਹਿੰਦਾ ਨਹੀਂ ਉੱਤਰ, ਇਹਨ ਕੀ ਕਰਿਆ ਉਹਨੂੰ ਸੁੱਕੇ ਨੂੰ ਜੱਫਾ ਪਾ ਕੇ, ਨਹੀਂ ਤੇਰਾ ਖੂਨ ਬਹੁਤ ਨਿਕਲੀ ਜਾਂਦਾ, ਨਿਕਲਦਾ ਲੈ ਜਿੰਨਾ ਕੁ ਨਿਕਲਦਾ ਖੇ, ਅਤੇ ਜੱਫੀ ਪਾ ਕੇ ਥੱਲੇ ਤਾਰ ਗਿਆ। ਉੱਥੋਂ ਲੱਗ ਗਏ ਖੂਨ ਪੁੰਜਣ, ਅਤੇ ਉੱਤੋਂ ਪਹੁੰਚ ਗਈ ਪੁੱਛਦੀ ਗੱਡੀ, ਅਤੇ ਦੋਨਾਂ ਜਿਹੜਿਆਂ ਨੂੰ ਸਣੇ ਮੋਟਰਸਾਈਕਲ 'ਤੇ ਜੱਫਾ ਪਾ ਕੇ ਤਾਂ ਦੇ ਕੇ ਲਾਇਆ ਰਾਤ, ਤੇ ਜਿੰਦਾ ਮਗਰੋਂ ਫੜਿਆ, ਜਿੰਦਾ ਫੜਿਆ ਸਤਨਾਮ ਸਿੰਘ ਬਾਬਾ ਸੀ ਲੁਧਿਆਣੇ ਦਾ, ਉਹਦੇ ਨਾਲ ਫੜਿਆ। ਉਹ ਬੂਟੇ ਚੂੜੇ ਨੂੰ ਸੋਧਣ ਜਾਂਦੇ ਸੀਗੇ ਗੁਰਦੁਆਰੇ, ਤੇ ਜਿੰਦੇ ਦੀ ਤਾਂ ਲੱਤ ਭੰਨ ਦਿੱਤੀ, ਗੋਲੀਆਂ ਮਾਰੀਆਂ, ਜਿੰਦਾ ਮੋਟਰਸਾਈਕਲ 'ਤੇ ਲਾਉਂਦਾ ਸੀਗਾ ਅਤੇ ਪਿੱਛੋਂ ਗੋਲੀਆਂ ਮਾਰੀਆਂ, ਤਾਂ ਲੱਤਾਂ 'ਚ ਤਾਂ ਸਤਨਾਮ ਸਿੰਘ ਬਾਬਾ 'ਤੇ ਲਾਉਂਦਾ ਸੀ, ਜਿੰਦਾ ਹਥਿਆਰ ਲੈ ਕੇ ਬੈਠਾ ਸੀਗਾ। ਇਹਨੂੰ ਮਗਰੋਂ ਸਾਲ ਬਾਅਦ ਫੜਿਆ, ਜਿੰਦੇ ਨੂੰ ਸੁਖਣ ਦਾ ਪੁੰਨੀ ਫੜਿਆ ਸੀ ਨਾ, ਇਹਨੂੰ ਰੱਖਿਆ ਨਾਸ਼ਕ ਜੇਲ ਜੀ, ਬਾਅਦ 'ਚ ਫੜਿਆ ਅਤੇ ਇਹਦੇ ਜਿਹੜੇ ਲੱਤ 'ਚ ਮਾਰੀਆਂ ਗੋਲੀਆਂ ਤਾਂ ਡਿੱਗ ਪਿਆ। ਸੰਤਾਮ ਸਿੰਘ ਬਾਬਾ ਚਲਾਉਂਦਾ ਸੀ ਸੰਤਾਮ ਸਿੰਘ, ਅਤੇ ਸਿੱਟ ਲਿਆ ਤਾਂ ਪੁਲਿਸ ਲੈ ਗਈ ਫੜ ਕੇ, ਅਤੇ ਇਹਨੂੰ ਕਿਸੇ ਕਹਿੰਦੇ ਗਰਾਂਟੀ ਨੇ 6 ਵਾਰੀ ਦਿੱਤੀ ਇਹਦੀ, ਅਖੇ ਉਹਨੇ 4 ਲੱਖ ਰੁਪਈਆ ਲੈਣਾ ਕਰਿਆ ਸੀ ਜਿੰਦੇ ਨੂੰ ਫਟਾਉਣੇ ਵਾਸਤੇ। ਹਾਂ, ਅਤੇ ਇਹਨੂੰ ਫਿਰ ਲੈ ਗਿਆ ਡਾਕਟਰ ਕੋਲ, ਡਾਕਟਰ ਉਹਨੇ ਆਖਿਆ ਵੀ ਲੱਤ ਵਾਜੋ ਜਿੰਦੇ ਦੀ, ਜੇਲ੍ਹ 'ਚੋਂ ਭੱਜ ਜਾਣਾ ਅਖੇ, ਲੱਤ ਵਾਜੋ ਜਿੰਦੇ ਦੀ। ਅਤੇ ਜਿਹੜਾ ਡਾਕਟਰ ਸੀ ਉਹ ਕਹਿੰਦਾ ਵੀ ਮੈਂ ਇਹ ਧਾਰਮੀ ਬੰਦੇ ਦੀ ਲੱਤ ਨਹੀਂ ਵੱਢਣੀ, ਮੈਂ ਇਹਦੀ ਲੱਤ ਰਾਜੀ ਕਰਨੀ, ਲੱਤ ਨਹੀਂ ਵੱਢੀ ਉਹਨੇ, ਉਹਨੂੰ ਬਹੁਤ ਜ਼ੋਰ ਲਾਇਆ, ਲੱਤ ਵਧੀਆ ਕਰ ਦਿੱਤੀ ਐਨ ਵਧੀਆ, ਅਤੇ ਸਾਲ ਭਰ ਉੱਥੇ ਰੱਖਿਆ ਸੁੱਖੇ ਦੇ ਕੋਲ ਹੀ ਫੇਰ ਲੈ ਆਉਂਦਾ। ਬਾਪੂ ਜੀ ਤੁਸੀਂ ਦੱਸੋ ਜੀ, ਜਦੋਂ ਮਿਲਣ ਗਏ ਤੇ ਕੀ ਗੱਲਾਂ ਬਾਤਾਂ ਹੋਈਆਂ, ਕੀ ਕੁਝ ਦੱਸਿਆ ਭਾਈ ਸਾਹਿਬ ਨੇ? ਜਦੋਂ ਅਸੀਂ ਗਲੇ ਕੱਪੜੇ ਲੈ ਕੇ ਗਏ ਸਨ ਜੀ, ਉਹ ਤੇ ਪਹਿਲਾਂ ਉਹ ਕਹਿ ਦੇਣ ਕੋਈ ਚੱਕੇ ਵੀ ਜੱਜ ਤੋਂ ਪਰਮਿਸ਼ਨ ਲੈ ਕੇ ਤੇ ਮੁਲਾਕਾਤ ਹੋ ਜੀ, ਇਹ ਉਹ ਕਚਹਿਰੀ ਵਾਲੇ ਤੇ ਘੱਲ ਦੇਣ ਜੇਲ੍ਹ ਨੂੰ ਜੀ, ਜੇਲ੍ਹ ਵਾਲੇ ਘੱਲ ਦੇਣ ਉੱਥੇ ਜੀ, ਤੇ ਬਾਕੀ ਫਿਰ ਉਹ ਕਿੱਡੀ ਦੂਰ ਸੀ ਇੰਨੀ ਯਾਦਾਸ਼ਤ ਨਹੀਂ ਵੀ ਜਿਹੜੀਆਂ ਹੁਣ ਇਹ ਜਿਹੜੀਆਂ ਮੈਂ ਹੁਣ ਤੱਕ ਗੱਲਾਂ ਯਾਦ ਰੱਖਾਂ, ਇੰਨੀਆਂ ਗੱਲਾਂ ਕੋਈ ਜ਼ਿਆਦਾ ਉਮਰ ਦੇ ਲਿਹਾਜ਼ ਨਾਲ ਕੋਈ ਯਾਦਾਸ਼ਤ ਥੋੜ੍ਹੀ ਜਿਹੀ ਕਮਜ਼ੋਰ ਹੈ ਜੀ, ਤੇ ਉਹਨਾਂ ਨੇ ਫਿਰ ਕੀ ਆਖਣਾ ਸੀ ਬਸ ਰਾਜੀ ਖੁਸ਼ੀ ਪੁੱਛ ਲਿਆ ਜੀ। ਫਿਰ ਕਿੰਨੇ ਕਿੰਨੇ ਵਕਫੇ ਬਾਅਦ ਜਿਹੜੀ ਮੁਲਾਕਾਤ ਕਰਦੇ ਰਹੇ ਤੁਸੀਂ ਜਦੋਂ ਜੇਲ੍ਹ 'ਚ ਰਹੇ? ਜਦੋਂ ਪਹਿਲੀ ਮੁਲਾਕਾਤ ਹੋਈ ਨਾ ਕੋਈ ਥੋੜ੍ਹੀ ਦੂਰ ਦੂਰ ਖੜਿਆਂ ਦੀ ਕਰਾਈ ਸੀ ਮੁਲਾਕਾਤ ਜੀ, ਅਤੇ ਜਿਹੜੇ ਕੱਪੜੇ ਲੀੜੇ ਉਹਨੂੰ ਮੈਂ ਲੈ ਕੇ ਗਿਆ ਸੀ ਉਹ ਉਹਨਾਂ ਨੇ ਫੜ ਕੇ ਰੱਖ ਲਏ ਵੀ ਦੇ ਦਿਆਂਗੇ ਜੀ, ਮੁਲਾਕਾਤ ਕਰਕੇ ਆ ਗਏ ਜੀ। ਬਾਕੀ ਤਾਂ ਫਿਰ ਘਰੇ 2-4 ਮਹੀਨਿਆਂ ਬਾਅਦ ਘਰੇ ਕੋਈ ਚਲਾ ਗਿਆ ਮਿਲਣ। ਕਿਹੜੀ ਜੇਲ੍ਹ ਦੇ ਵਿੱਚ ਸੀਗੇ ਉਦੋਂ ਜਦੋਂ ਮਿਲਣ ਜਾਂਦੇ ਸੀ ਤੁਸੀਂ? ਮਹਾਤਮਾ ਗਾਂਧੀ ਨੇ ਵੀ ਕੈਦ ਕੱਟੀ ਤੇ ਰੁਮਾਲ ਦੇ ਕੇ ਰੋਟੀ ਟਾਕੇ ਲਿਆਉਂਦੇ ਸੰਦੇਵ ਜੀ, ਖਾਣਾ ਕਹੋ ਨੌਕਰ ਦਿੱਤਾ ਸੀ, ਫੇਰੇ ਜੀ ਦਿੱਤੀ ਸੀ, ਕਮਰਾ ਸਾਫ ਕਰਨ ਦਿੱਤਾ, ਲੀੜੇ ਤੋਂ ਉਹਨੂੰ ਨੌਕਰ ਦਿੱਤਾ ਸੀਗਾ, ਤੇ ਉੱਤੇ ਵੀ ਹਰ ਵੇਲੇ ਨਾ 7 ਜਿੰਦਿਆਂ ਦੇ ਅੰਦਰ ਸੀ ਉਹ, ਤੇ ਆ ਜਿਹੜਾ ਕਮਰਾ ਨਾ ਜਾਣੀ ਜਿਹੜੇ ਅੰਦਰ ਸੀਗੇ ਜਿਹਨਾਂ ਅੰਦਰਾਂ ਸੀ ਉਹ ਕਮਰੇ ਦੇ ਉੱਤੇ ਵੀ 8 ਪੈਰ ਨਾ ਪੁਲਿਸ ਵਾਲਾ ਬੰਦੂਕ ਲੈ ਕੇ ਖੜਾ ਹੀ ਰਹਿੰਦਾ ਦਿਨ ਪੂਰਾ ਤੇ ਜਦੋਂ ਸਜ਼ਾ ਬੋਲ ਗਈ ਆ ਉਦੋਂ ਤੋਂ ਸਾਰੀਆਂ ਕੰਧਾਂ 'ਤੇ ਕੱਚ ਲਾਤਾ ਕੰਧਾਂ 'ਤੇ, ਤੇ ਇਹਨਾਂ ਦੇ ਰੱਸੇ ਬੰਦ ਗੱਡੀ ਦੇ ਮੂਹਰੇ ਬੰਦ ਗੱਡੀ ਲਿਆਉਂਦੇ ਸੀ, ਰੱਸੇ ਪਾਉਂਦੇ ਸੀ ਤੇ ਬੇੜੀਆਂ ਲਾਉਂਦੇ ਸੀ, ਹੱਥ ਕੜੀਆਂ ਲਾਉਂਦੇ ਸੀ, ਗੱਡੀ ਦੇ ਵਿੱਚ ਵਾੜ ਕੇ ਜਿੰਦਾ ਲਾਉਂਦੇ ਸੀ, ਤੇ 4 ਕਿਲੋ ਬਾਹਰ ਬਣਾਈ ਪਹਿਲਾਂ ਤਾਂ ਵਿੱਚ ਸੀਗੀ ਦਾਲ 'ਚ, ਕਹਿੰਦੇ ਜਦੋਂ ਦਾਲ 'ਚ ਜਾਂਦੇ ਆ ਤਾਂ ਦੁਨੀਆਂ ਆਲੇ ਦੁਆਲੇ ਇਕੱਠੀ ਹੋ ਜਾਂਦੀ ਆ, ਫੇਰ 4 ਲੱਖ ਲਾ ਕੇ ਦੂਰ ਬਣਾਈ ਜੇਲ੍ਹ ਤੋਂ ਅਦਾਲਤ ਜਿੱਥੇ ਇਹਨਾਂ ਦੀ ਪੇਸ਼ੀ ਹੋਣੀ ਸੀ, ਤਾਂ ਫੇਰ ਇਹਨਾਂ ਦੇ ਬੇੜੀਆਂ ਲਾਉਣੀਆਂ, ਰੱਸੇ ਪਾਉਣੇ, ਰੱਸੇ ਪਾ ਕੇ ਸਾਰਾ ਕੁਛ ਕਰਕੇ ਗੱਡੀ ਵਿੱਚ ਵਾੜ ਕੇ ਜਿੰਦੇ ਲਾ ਕੇ ਫੇਰ ਜਾਂਦੇ ਸੀ ਉੱਥੇ,
ਤੇ ਸਾਨੂੰ ਕਹਿੰਦੇ ਵੀ ਅਸੀਂ ਵੀ ਕੁਦਰਤੀ ਚੱਲ ਗਏ ਉਦੋਂ ਉਹਨਾਂ ਦੀ ਪੇਸ਼ੀ ਹੋਣੀ ਸੀ ਤੇ ਸਾਨੂੰ ਕਹਿੰਦੇ ਵੀ ਅੱਜ ਸਾਡੀ ਤੁਸੀਂ ਨਾ ਜੇਲ੍ਹ 'ਚ ਮੁਲਾਕਾਤ ਨਾ ਕਰਿਓ ਸਾਡੀ ਮੁਲਾਕਾਤ ਕਰਿਓ ਐਤਕੀ ਅੱਜ ਕੀ ਅਦਾਲਤ 'ਚ ਤੇ ਸਾਡੇ ਦੇਖਿਓ ਕੀ ਕੁਛ ਪਾਉਂਦੇ ਆ ਅੱਛਾ ਠੀਕ ਆ ਤੇ ਅਸੀਂ ਫਿਰ ਜੋ ਉਦੋਂ ਜਦੋਂ ਫਿਰ ਉਹਨੂੰ ਪੇਸ਼ੀ 'ਤੇ ਜਾਂਦੇ ਸੀ ਨਾ ਜੇਲ੍ਹ ਬਹੁਤ ਤਕੜੀ ਆ ਉਹ ਕਿਉਂ ਮੇਲਿਆਂ 'ਚ ਤੇ ਉਹ ਬੰਦ ਕਰ ਦਿੰਦੇ ਸੀਗੇ ਸਾਰੀ ਜੇਲ੍ਹ ਛੜ ਕੇ ਅਤੇ ਖਾਲੀ ਬੰਦਾ ਨਹੀਂ ਜਾਣ ਦੇਣਾ ਜਿੰਨਾ ਚਿਰ ਉਹਨਾਂ ਨੂੰ ਉਹਨਾਂ ਕਮਰਿਆਂ 'ਚ ਲਿਆ ਕੇ ਜਿੰਦੇ ਨਹੀਂ ਲਾਉਣੇ ਉਹਨਾਂ ਚਿਰ ਉਹ ਖਾਲੀ ਨਹੀਂ ਛੜ ਕੇ ਜਾਣ ਦੇਣੀ ਅਤੇ ਫਿਰ ਇਹਨਾਂ ਨੂੰ ਲੈ ਗਏ ਤਾਂ ਸਾਨੂੰ ਵੀ ਲੈ ਗਏ ਅੱਜ ਸਾਨੂੰ ਕਹਿੰਦੇ ਤੁਸੀਂ ਪਾਸੇ ਖੜ ਗਏ ਪਾਸੇ ਖੜ ਗਏ ਸੀ ਜਿਹੜੇ ਮੁਲਾਕਾਤ ਕਰਨ ਗਏ ਅਤੇ ਜਿਲ੍ਹੇ ਇਹਨਾਂ ਨੂੰ ਕੱਢਿਆ ਇਹਨਾਂ ਦੇ ਰੱਸੇ ਪਾਇਓ ਬੇੜੀਆਂ ਲਾਈਆਂ ਛਾਣ ਛਾਣ ਕਰਦੀਆਂ ਹੁਣ ਹੱਥ ਕੜੀਆਂ ਲਾਈਆਂ ਆ ਗੱਡੀ 'ਚੋਂ ਕੱਢਿਆ ਅਤੇ ਅੰਦਰ ਬਾਰੇ ਅਤੇ ਉਹ ਜਿਹੜਾ ਜੱਜ ਸੀਗਾ ਨਾ ਉਹਦੇ ਜੱਜ ਤਾਂ ਕੁੜੀ ਦਾ ਮੁੰਡਾ ਕਹਿੰਦੇ ਵੀ ਜਿਹਨਾਂ ਨੇ ਬੇਦੇ ਨੂੰ ਮਾਰਿਆ ਸਾਜੂ ਵੀ ਉਹਨਾਂ ਨੂੰ ਸਿਖਾਓ ਉਹ ਕਹਿੰਦਾ ਉਹ ਜੱਜ ਦਾ ਕੁੜੀ ਦਾ ਮੁੰਡਾ ਕਹਿੰਦੇ ਇਹ ਜਿਹੜਾ ਜਿੰਦਾ ਉਹ ਕਹਿੰਦੇ ਹੁੰਦੇ ਸੀ ਸੁੱਖੇ ਦੀ ਬੋਲੀ ਤਾਂ ਹੈਗੀ ਮਿੱਠੀ ਤਾਂ ਜਿੰਦੇ ਦੀ ਬੋਲੀ ਹੈਗੀ ਹੈ ਲੱਕੜ ਪਾੜ ਐਦਾਂ ਕਹਿੰਦੇ ਸੀ ਕਹਿੰਦੇ ਪਹਿਲਾਂ ਸੁੱਖੇ ਨਾਲ ਮੁਲਾਕਾਤ ਜਿਹੜੀ ਮੁਲਾਕਾਤ ਕਰਨੀ ਨਾ ਪਹਿਲਾਂ ਸੁੱਖੇ ਨਾਲ ਮੁਲਾਕਾਤ ਕਰੋ ਫਿਰ ਨਾ ਕਰਿਓ ਅਤੇ ਕਹਿੰਦਾ ਜੱਜ ਨੂੰ ਕਹਿੰਦਾ ਆਖੇ ਜੱਜ ਸਾਹਿਬ ਜੀ ਆਖੇ ਮੁੰਡੇ ਦਾ ਦੋ ਵਾ ਕੁੜੀ ਤਾਂ ਇੱਕ ਲਿਆਂਦੀ ਆ ਅਤੇ ਜੱਜ ਦਾ ਖੇਡ ਖੜਾ ਕੇ ਹੱਸ ਪਿਆ ਜੱਜ ਨੂੰ ਗੁੱਸਾ ਜਮਾ ਜੱਜ ਖੁਸ਼ ਹੀ ਹੋ ਗਿਆ ਉਹਨਾਂ ਦੀ ਗੱਲ ਸੁਣ ਕੇ ਫਿਰ ਜਦੋਂ ਫਾਂਸੀ ਦੀ ਸਜ਼ਾ ਜਿਹੜੀ ਆ ਉਹ ਸੁਣਾਈ ਗਈ ਤਾਂ ਫਿਰ ਤੁਸੀਂ ਮਿਲਣ ਵਾਸਤੇ ਉੱਥੇ ਗਏ ਤਾਂ ਕਿਸ ਤਰ੍ਹਾਂ ਦਾ ਉਹਨਾਂ ਦਾ ਉਦੋਂ ਹੈਗਾ ਸੀਗਾ ਮਨੋ ਅਵਸਥਾ ਕੀ ਸੀ ਕੀ ਗੱਲਾਂ ਬਾਤਾਂ ਉਹਨਾਂ ਨੇ ਕੀਤੀਆਂ ਸਾਨੂੰ ਤਾਂ ਲਗਾਏ ਸੀ ਥੋੜੇ ਜਣਿਆਂ ਨੂੰ ਜੀ ਸਾਨੂੰ ਆਈ ਸੀ 4 ਵਜੇ ਇੱਥੇ ਪੁਲਿਸ ਦੀ ਗੱਡੀ ਲੈਣ ਜੀ ਤੇ ਮੈਂ ਤਾਂ ਉੱਥੇ ਬਹੁਤ ਧੱਕੀ ਜਾਂਦੀ ਹਾਂ ਤੇ ਇਹ ਪੱਠੇ ਕੁਦਰੀ ਜਾਂਦਾ ਤੇ ਥਾਣੇਦਾਰ ਕਹਿੰਦਾ ਉਹ ਰੇ ਉਹ ਇਹਦੇ ਮੁੰਡੇ ਨੂੰ ਫਾਂਸੀ ਦੇਣਾ ਤਾਂ ਆਹ ਡੋਕਰੀ ਤਾਂ ਬਹੁਤ ਥੱਕੀ ਜਾਂਦੀ ਆ ਉਹ ਕਹਿੰਦੇ ਅਸੀਂ ਪੱਠੇ ਕੁਦਰੀ ਜਾਂਦੇ ਆ ਉੱਥੇ ਗੇੜੀ ਸੀ ਜਾਂਦੇ ਅਤੇ ਅਸੀਂ ਕਿਹਾ ਕਿਵੇਂ ਪੁੱਛ ਕਿਵੇਂ ਆ ਗਿਆ ਲਿਆ ਗਏ ਸਾਨੂੰ ਹੀ ਪਤਾ ਸੀਗਾ ਨਾ ਅਤੇ ਕਹਿੰਦੇ ਵੀ ਮਾਤਾ ਜੀ ਵੀ ਤੁਹਾਡੇ ਮੁੰਡੇ ਨੂੰ ਫਾਂਸੀ ਦੇਣਾ ਆ ਅਤੇ ਤੁਹਾਨੂੰ ਬੁਲਾਇਆ ਅਤੇ ਦੱਸ ਦਿਓ ਭੈਣਾਂ ਕਿੱਥੇ ਕਿੱਥੇ ਆ ਅਸੀਂ ਕਿਹਾ ਇੱਕ ਤਾਂ ਭੈਣ ਹੈਗੀ ਦਸਣੇ ਵਾਲੇ ਇੱਕ ਹੈਗੀ 16 ਜਿੱਡ ਇੱਕ ਹੈਗੀ ਪੰਜਾਬ ਦੇ ਕੋਲ ਸੈਣੀਆਂ ਵਾਲਾ ਦੁਆ ਫਾਜ਼ਿਲਕਾ ਸੈਣੀਆਂ ਵਾਲਾ ਪਿੰਡ ਆ 2 ਕਿਲੋਮੀਟਰ ਦੱਸ ਦਿੱਤੀ ਅਸੀਂ ਫਿਰ ਪਹਿਲਾਂ ਤਾਂ ਲਾਏ ਉਹਨਾਂ ਨੂੰ ਫਿਰ ਲਾਏ ਸਾਨੂੰ ਲੈ ਗਏ ਫਿਰ ਲੈ ਗਏ 16 ਜਿੱਡ ਫਿਰ ਪੰਜਾਬ ਵਾਲੀ ਤਾਂ ਉੱਥੋਂ ਕਾਰ ਤੋਂ ਪੁੱਛ ਉੱਥੇ ਲੈ ਆਈ ਸੀਗੀ ਐਸ ਵੀ ਦੇ ਸਾਨੂੰ ਐਸ ਵੀ ਦੇ ਇਕੱਠੇ ਕਰ ਦਿੱਤਾ ਉਹ ਕਹਿੰਦੇ ਆ ਵੀ ਜਹਾਜ਼ 'ਚ ਥੈਂ ਥੋੜ੍ਹਾ ਆ ਅਤੇ ਤੁਹਾਡੇ ਸਾਰੇ ਨਹੀਂ ਅਸੀਂ ਜਾਣਦੇ ਭਤੀਜਾ ਵੀ ਮੋੜ ਦਿੱਤਾ ਭਤੀਜੀ ਵੀ ਮੋੜ ਦਿੱਤੀ ਆ ਨੂੰਹ ਵੀ ਮੋੜ ਦਿੱਤੀ 2 ਜਵਾਈ ਵੀ ਮੋੜ ਦਿੱਤੇ 2 ਦੋਹਤੀਆਂ ਵੀ ਮੋੜ ਦਿੱਤੇ ਅਸੀਂ ਤਾਂ ਫਿਰ ਇੱਕ ਮਾਤਾ ਪਿਤਾ ਸੀਗੇ ਇੱਕ ਜਵਾਈ ਸੀਗਾ ਅਤੇ 3 ਭੈਣਾਂ ਸੀ ਅਤੇ ਇੱਕ 64 ਮਹੀਨਿਆਂ ਦੀ ਭਾਣਜੀ ਸੀ ਅਤੇ ਇੱਕ 2.5 ਸਾਲਾਂ ਦੀ ਭਾਣਜੀ ਸੀ ਮਾਤਾ ਜੀ ਜਦੋਂ ਆਖਰੀ ਵਾਰ ਫਿਰ ਤੁਸੀਂ ਮਿਲੇ ਉਹਨਾਂ ਨੂੰ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਹੋਰਾਂ ਨੂੰ ਤਾਂ ਕੀ ਕੁਝ ਉਹਨਾਂ ਨੇ ਗੱਲਾਂ ਤੁਹਾਡੇ ਨਾਲ ਕੀਤੀਆਂ ਉਦੋਂ ਅਸੀਂ ਨਾ ਗਰੁੱਪ ਸਾਡਾ ਉਹਨਾਂ ਦੇ ਸੀ ਜ਼ਿਆਦਾ ਬਹੁਤ ਜ਼ਿਆਦਾ ਸੀ ਉਹਨਾਂ ਨੇ ਗਰੁੱਪ ਬਣਾਏ ਅਤੇ ਸਾਡਾ ਤਾਂ ਇੱਕੋ ਗਰੁੱਪ ਬਣਿਆ ਮਾਤਾ ਜਿੰਨੇ ਗਿਣਾ ਤੇ ਆ ਇੰਨੇ ਹੀ ਸੀਗੇ ਸਾਡੇ ਅਤੇ ਉਹ ਸਗੋਂ ਸਾਨੂੰ ਗੁੱਸੇ ਹੋਇਆ ਕਹਿੰਦਾ ਤੁਸੀਂ ਅੜ ਜਾਂਦੇ ਵੀ ਅਸੀਂ ਜਾਣਾ ਨਹੀਂ ਉਹਨਾਂ ਦੀ ਹਾਥੀ ਕੀ ਸੀ ਵੀ ਉਹਨਾਂ ਨੂੰ ਸਾਨੂੰ ਨਾ ਲੈ ਕੇ ਆਉਂਦੇ ਅਤੇ ਅਸੀਂ ਕਿਹਾ ਅਸੀਂ ਗਏ ਡਰ ਵੇ ਕੀ ਵੀਰੋ ਸਾਨੂੰ ਵੀ ਨਾ ਜਾਣ ਦੇਣਗੇ ਮੈਂ ਤਾਂ ਦੱਸਾਂ ਪਹਿਲਾਂ ਮੁਲਾਕਾਤ ਕਰਾ ਦਿੱਤੀ ਸਾਡੀ ਇੱਥੋਂ ਗੁਰਦੁਆਰੇ ਸਾਹਿਬੋਂ ਸਾਨੂੰ ਲੈ ਗਏ ਗੁਰਦੁਆਰੇ ਇਕੱਠੇ ਪਹਿਲਾਂ ਤਾਂ ਜਦੋਂ ਪੂਨੇ ਪੁੱਜੇ ਲਾ ਉੱਦਾਂ ਸਾਨੂੰ 3 ਦਿਨ ਜਾਣ ਨੂੰ 3 ਦਿਨ ਉਹਨੂੰ ਲੱਗਦੇ ਸੀ ਪੂਨੇ ਪੌਣੇ ਦਿੱਲੀਓਂ ਦੇ ਉਹਦੇ ਚੜਾਇਆ ਜਹਾਜ਼ ਅਤੇ 2.5 ਘੰਟੇ ਸਾਨੂੰ ਪੂਨੇ ਰਾਤਾ ਅਤੇ ਜਦੋਂ ਜਹਾਜ਼ ਤੋਂ ਉਤਾਰਿਆ ਅਤੇ ਪੁਲਿਸ ਅੱਗੇ ਖੜੀ ਸੀ ਅਤੇ ਕਹਿੰਦੇ ਮਾਤਾ ਜੀ ਤੁਹਾਡੇ ਦੇ ਕਮਰੇ ਸਜਾਇਓ ਆ ਦੁੱਧ ਮਠਿਆਈਆਂ ਪ੍ਰਸ਼ਾਦੇ ਸਾਰਾ ਕੁਛ ਖਾ ਕੇ ਫਿਰ ਸਾਨੂੰ ਜਾਣ ਦੇਣਾ ਅਸੀਂ ਕਿਹਾ ਨਾ ਤੁਹਾਡੀਆਂ ਮਠਿਆਈਆਂ ਖਾਈਏ ਨਾ ਦੁੱਧ ਪੀਏ ਨਾ ਰੋਟੀ ਖਾਈਏ ਅਸੀਂ ਤਾਂ ਗੁਰਦੁਆਰੇ ਸਾਹਿਬ ਇਕੱਠੇ ਹੋਣਾ ਜਿੱਥੇ 6 ਸਾਲਾਂ ਦੇ ਆ ਕੇ ਸਾਨੂੰ ਸਾਂਭਦੇ ਸੀ ਜਾਂ ਰੋਟੀ ਖਾਂਦੇ ਸੀ ਅਤੇ ਅਸੀਂ ਦੋਨਾਂ ਪਰਿਵਾਰਾਂ ਨੇ ਇਕੱਠੇ ਹੋਣਾ ਉੱਥੇ ਕਹਿੰਦੇ ਗੁਰਦੁਆਰਾ ਢਿੱਠ ਗਿਆ
ਆਖੇ ਮੈਂ ਕਿਹਾ ਜੀ ਤੇ ਇੱਥੇ ਗੁਰਦੁਆਰੇ ਚੱਲ ਜਾਣਾ ਜੀ। ਕਹਿੰਦਾ ਚਲੋ ਜੀ ਚਲੋ ਜੀ ਲੈ ਗਏ ਸਾਨੂੰ ਜੀ। ਬਾਬਿਆਂ ਨੇ ਖੰਡ ਪਾਠ ਰੱਖ ਦਿੱਤਾ ਤੇ ਉੱਥੇ ਇਕੱਠੇ ਕਰਕੇ ਬਹਾਲ ਦਿੱਤਾ ਜੀ। ਕਹਿੰਦੇ ਭਈ ਅੱਖ ਚੋਂ ਇੰਝ ਨਹੀਂ ਕਿਸੇ ਦੀ ਡਿੱਗਣੀ ਚਾਹੀਦੀ ਜੀ। ਤੇ ਮੋਹਰੇ ਮੈਨੂੰ ਕਰ ਦਿੱਤਾ ਜੀ। ਕਹਿੰਦੇ ਵੀ ਇਹਦਾ ਮੁੰਡਾ ਹੈ ਨਹੀਂ ਕੋਈ ਵੀ ਜੀ, ਇਹਦੀ ਅੱਖ ਚੋਂ ਇੰਝ ਨਿਕਲਣੀ ਚਾਹੀਦੀ ਤਾਂ ਕਿਸੇ ਦੇ ਬਿਨਾਂ ਕਰੀ ਤੇ ਸਾਡੀ ਅਸੀਂ ਤਾਂ ਇਹਦੇ ਵਾਲਾ ਦੇਖ ਕੇ ਸਾਡੇ ਨਹੀਂ ਕਹਿਣੀ, ਨਹੀਂ ਤਾਂ ਸਾਡੇ ਤਾਂ ਕਰੂਗੀ ਤੇ ਮਾਤਾ ਦੀ ਅੱਖ ਚੋਂ ਇੰਝ ਨਿਕਲਣੀ ਚਾਹੀਦੀ ਬਿਲਕੁਲ ਵੀ ਤੇ ਅਸੀਂ ਇਹਦੇ ਵਾਲਾ ਦੇਖੀ ਜਾਵਾਂਗੇ। ਤੇ ਉਹਨੇ ਕਿਹਾ ਸੀ ਅੱਖ ਚੋਂ ਇੰਝ ਨਹੀਂ ਸਿੱਟਣੀ, ਸਾਡੀ ਕਰਮਾਨੀ ਧੱਕਾ ਲੱਗ ਜਾਊਗਾ ਜਦੋਂ ਜਾਂਦੇ ਜੇਲ੍ਹ 'ਚ ਪਾਉਣਾ, ਪਹਿਲਾਂ ਚਕਾਰੇ ਛੱਡਣੇ, ਆਉਂਦਿਆਂ ਵੀ ਛੱਡਣੇ ਤੇ ਜਾਂਦਿਆਂ ਵੀ ਛੱਡਣੇ ਤੇ ਜਦੋਂ ਉਹਨਾਂ ਕੋਲ ਜਾਣਾ ਸਗੋਂ ਹੋਰ ਦਲੇਰੀ ਆ ਜਾਣੀ ਤੇ ਚਲੋ ਸਾਨੂੰ ਬਾਹਰ ਲੈ ਆਉਂਦਾ ਤੇ ਮੁੜ ਕੇ ਉਹਨਾਂ ਦਾ ਗਰੁੱਪ ਲੈ ਗਏ, ਮੁੜ ਕੇ ਫਿਰ ਉਹਨਾਂ ਦਾ ਲੈ ਗਏ, ਫਿਰ ਉਹਨਾਂ ਦਾ ਲੈ ਗਏ, ਫਿਰ ਤਿੰਨ ਬੀਬੀਆਂ ਇੱਕ ਜੰਮੂ ਕਸ਼ਮੀਰ ਤੋਂ ਆਈਆਂ ਸੀ, ਇੱਕ ਵਿਆਹੀ ਸੀ, ਦੋ ਵਿਆਹਣੇ ਆਈਆਂ ਸੀ, ਇੱਕ ਨੇ ਵਕੀਲੀ ਦਾ ਕੋਰਸ ਕਰਿਆ ਸੀ ਤੇ ਉਹ ਕਹਿੰਦੀਆਂ ਵੀ ਅਸੀਂ ਤਾਂ ਸੁਣ ਕੇ ਆਈਆਂ। ਮੁੰਡਾ ਕਹਿੰਦੇ ਫਾਂਸੀ ਦੇਣੀ, ਸਾਨੂੰ ਪਤਾ ਲੱਗਾ ਵੀ ਸਾਡੀ ਵੀ ਮੁਲਾਕਾਤ ਕਰਾਉਂਗੇ ਬਈ। ਅਸੀਂ ਉਹਨਾਂ ਨੂੰ ਪੁੱਛਿਆ, ਅਸੀਂ ਕਿਹਾ ਵੀ ਬੀਬੀਆਂ ਆਈਆਂ ਤਿੰਨ ਜੰਮੂ ਕਸ਼ਮੀਰ ਤੋਂ ਤੇ ਉਹਨਾਂ ਦੀ ਮੁਲਾਕਾਤ ਹੋ ਜਾਊਗੀ? ਕਹਿੰਦੇ ਮਾਸੀ ਦੀਆਂ ਕੁੜੀਆਂ ਬਣਾ ਕੇ ਤਾਂ ਕਰਾ ਦਿਓ। ਫਿਰ ਅਸੀਂ ਕਿਹਾ ਵੀ ਮਾਸੀ ਦੀਆਂ ਕੁੜੀਆਂ ਤਾਂ ਇਹਨਾਂ ਦੀ ਮੁਲਾਕਾਤ ਕਰਾ ਦਿਓ ਤੇ ਉਹਨੇ ਸਾਨੂੰ ਕਿਹਾ ਫਿਰ ਵੀ 2,500 ਰੁਪਈਆ ਸਾਡੀ ਬਾਗ ਫੜਾਉਣ ਆਈਆਂ, ਇੰਜਰੀ ਫੜਨ ਆਈਆਂ, ਸਾਨੂੰ ਘੋੜੀ ਚੜਾਉਣ ਆਈਆਂ ਸਾਡੀਆਂ ਭੈਣਾਂ ਜੰਮੂ ਕਸ਼ਮੀਰ ਤੋਂ, 2,500 ਤੁਸੀਂ ਦੇ ਦਿਓ ਇਹਨਾਂ ਨੂੰ ਤਿੰਨਾਂ ਦਾ, 2,500 ਜਿੰਨੇ ਦੇ ਘਰ ਦੇ ਦੇ ਤੇ ਅਸੀਂ ਕਿਹਾ ਦੇ ਦੇਵਾਂਗੇ ਅਸੀਂ ਦੇ ਦਿੱਤੇ ਤੇ ਅਖੀਰ 'ਚ ਮੁਲਾਕਾਤ ਹੋ ਗਈ ਸਾਰੀ। ਤੇ ਉਹ ਰੋਟੀ ਤਾਂ ਖਾਂਦੇ ਨਹੀਂ ਸੀ, ਰੋਟੀ ਵੀ ਚੈੱਕ ਹੋ ਕੇ ਆਉਂਦੀ ਸੀ, ਡਾਕਟਰ ਭਾਰ ਤੋਲਦਾ ਸੀ, ਛਾਤੀ ਮਿਲਦਾ ਸੀ, ਭਾਰ ਵਧੀ ਜਾਂਦਾ ਸੀਗਾ ਤੇ ਦਹੀਂ ਤੇ ਦੁੱਧ ਦੁੱਧ ਪੀਂਦੇ, ਕਹਿੰਦੇ ਭਈ ਜੰਗਲ ਆ ਜਾਊਗਾ ਪਲੀਤ ਹੋ ਜਾਵਾਂਗੇ, ਰੋਟੀ ਨਹੀਂ ਖਾਧੀ 3 ਦਿਨ ਨਾ। ਤੇ ਫਿਰ ਉਹਨਾਂ ਨੇ ਲਿਆਂਦੇ ਲੱਡੂ, ਲੱਡੂ ਕਹਿੰਦੇ ਲੱਡੂਆਂ ਦਾ ਮੂੰਹ ਮਿੱਠਾ ਕਰਾ ਕੇ ਜਲਾਲਾਂ ਦਾ ਤੇ ਅਸੀਂ ਆਪਦੇ ਆਪ ਫਾਂਸੀ 'ਤੇ ਚੜਾਂਗੇ। ਤੇ ਮੁਲਾਕਾਤਾਂ ਕਰੀ ਗਈਆਂ, ਭੱਜੇ ਫਿਰਦੇ ਸੀ, ਲਾਲੀਆਂ ਝਗਦੀਆਂ ਸੀਆਂ ਤੇ ਉਹ ਸਗੋਂ ਮਖੌਲਾ ਕਰਨ, ਉਹ ਜਿੰਦਾ ਕਹਿੰਦਾ ਜਿੰਦਾ ਕਹਿੰਦਾ ਉਹ ਸੁੱਕਿਆ, ਜੇ ਦੰਦਾਂ ਥੱਲੇ ਜੀਭ ਆ ਗਈ, ਜੀਭ ਵੱਢੀ ਗਈ ਫੇਰ ਰੱਖੇ, ਕਹਿੰਦਾ ਨਹੀਂ ਕੋਈ ਨਹੀਂ ਵੱਢੀ ਜਾਂਦੀ ਅਖੇ, ਆਪਾਂ ਦੰਦਾਂ ਥੱਲੇ ਲੈ ਦੇਵਾਂਗੇ ਜੀਭ ਵੱਢੀ ਜਾਊਗੀ ਤਾਂ। ਇੱਕ ਦੂਜੇ ਮਖੌਲਾ ਕਰਨ ਲੱਗ ਗਏ ਤੇ ਹੱਥਾਂ ਲੱਗ ਗਏ ਖੇਡਣ ਲੱਗ ਗਏ ਤੇ ਮੈਂ ਕਿਹਾ ਅਸੀਂ ਹੁਣ ਤੁਸੀਂ ਕੀ ਕਰੂੰਗੇ? ਉਹਨਾਂ ਨੂੰ ਕਿਹਾ ਜਿਹੜੇ ਮੁਲਾਕਾਤਾਂ ਖਤਮ ਹੋ ਗਈਆਂ, ਕਹਿੰਦੇ ਅਸੀਂ ਹੁਣ ਪਤਾ ਕੀ ਕਰਾਂਗੇ, ਅਸੀਂ ਕਮਰਾ ਸੁੱਚਾ ਕਰਾਂਗੇ, ਕਰਕੇ ਤੇ ਅਸੀਂ ਦਹੀਂ ਜਮਾ ਲਿਆ ਤੇ ਕਮਰਾ ਸੁੱਚਾ ਕਰਕੇ ਖਾਣਾ ਖਾ ਕੇ ਇਸ਼ਨਾਨ ਕਰਾਂਗੇ, ਕੱਪੜਾ ਲੀੜਾ ਬੱਥ ਪਾਵਾਂਗੇ, ਜੇ ਚਫਾਂਸੀ ਲੈਣੀ ਅਸੀਂ ਆਪਦੇ ਕੱਪੜਿਆਂ 'ਚ ਲੈਣੀ ਆ, ਉਹਨਾਂ ਦਾ ਕੱਪੜਾ ਨਹੀਂ ਲਾਗੇ ਲੱਗਾ, ਇਹਨਾਂ ਦਾ ਲੱਡੂਆਂ ਦਾ ਪ੍ਰਸ਼ਾਦ ਹੀ ਲਿਆਂਦਾ ਜਲਾਦਾਂ ਦਾ ਮੂੰਹ ਮਿੱਠਾ ਕਰਾ ਕੇ ਤੇ ਜਕਾਰੇ ਛੱਡਦੇ ਜਾਵਾਂਗੇ ਖਾਸ ਤਾਂ ਦੇ। ਠੀਕ ਆ, ਅਤੇ ਤੁਸੀਂ ਵੀ ਜਕਾਰੇ ਇੱਦਾਂ ਛੱਡਿਓ ਜਿਹੜੀ ਜੇਲ੍ਹ ਗੂੰਜੇ ਸਾਰੀ ਅਤੇ ਸਾਨੂੰ ਵੀ ਸੁਣ। ਅੱਛਾ ਅੱਛਾ, ਅਤੇ ਜਦੋਂ ਬਾਹਰ ਲੈਂਦੇ ਤਾਂ ਉੱਥੇ ਉਹਨਾਂ ਨੂੰ ਰੱਸੇ ਪਾਏ, ਬੇੜੀਆਂ ਲਾਈਆਂ, ਲੈ ਗਏ ਅਤੇ ਜਦੋਂ ਲੈ ਗਏ ਤਾਂ ਉਹ ਨਿੰਮੇ ਦਾ ਜਿੱਥੋਂ ਉਹਨਾਂ ਨੂੰ ਫਾਂਸੀ ਦੇਣਾ ਸੀ ਨਾ, ਉਹ ਕਮਰਾ ਕਲੀ ਕਰਿਆ ਸਾ ਅਤੇ ਨਿੰਮੇ ਦਾ ਕਮਰਾ ਉਹਦੇ ਨਾਲ ਸਾ ਨੇੜੇ ਸੀ, ਉਹ ਸਾਰੀਆਂ ਗੱਲਾਂ ਨਿੰਮੇ ਨੂੰ ਬੜੀ ਕਰ ਦਿੱਤਾ ਸੀ ਨਾ ਸਾਰਿਆਂ ਨੂੰ ਹੀ, ਅਤੇ ਉਹ ਸੁਣਦਾ ਰਿਹਾ ਗੱਲਾਂ ਉਹਨਾਂ ਦੀਆਂ, ਪਾਠ ਕਰਦਿਆਂ ਦੀਆਂ ਜੋ ਬੋਲਦੇ ਸੀ ਸੁਣੀ ਗਿਆ। ਅਤੇ ਫਿਰ ਇਹਨਾਂ ਨੂੰ ਲੈ ਗਏ ਉੱਥੇ ਤਾਂ ਸਾਨੂੰ ਲੈਣ ਆ ਗਏ ਗੁਰਦੁਆਰੇ ਸਾਹਿਬ, ਉੱਥੇ ਪੁਲਿਸ ਦੀ ਗੱਡੀ ਖੜ੍ਹੀ ਸੀ ਅਤੇ ਉਹ ਫਿਰ ਸਾਨੂੰ ਜੇਲ੍ਹ 'ਚ ਲੈ ਗਏ ਅਤੇ ਉੱਥੇ ਬੁੜੀਆਂ ਦੀ ਪੁਲਿਸ ਜ਼ਿਆਦਾ ਸੀ ਅਤੇ ਸਾਡੀ ਫਿਰ ਬੁੜੀਆਂ ਨੇ ਬੁੜੀਆਂ ਦੀ ਚਲਾਸੀ ਰਹੀ ਜੇਲ੍ਹ 'ਚ, ਤਾਂ ਬੰਦਿਆਂ ਨੇ ਬੰਦਿਆਂ ਨੇ ਅਤੇ ਬੁੜੀਆਂ ਕਹਿੰਦੀਆਂ ਕੁੜੀਆਂ ਕਹਿੰਦੀਆਂ ਵੀਰਾਂ ਦਾ ਵਿਆਹ 'ਚ ਭੰਗੜਾ ਪਾਓ, ਫਿਰ ਉਹ ਜੇਲ੍ਹ 'ਚ ਭੰਗੜਾ ਪਾਉਣ ਲੱਗ ਗਈਆਂ, ਫਿਰ ਜੇਲ੍ਹ ਵਾਲੀਆਂ ਕਹਿੰਦੀਆਂ ਛੇਤੀ ਕਰੋ ਟਾਈਮ ਹੋ ਜਾਂਦਾ ਅਤੇ ਉਹਨਾਂ ਦੀ ਅੱਖਾਂ 'ਚ ਇੰਜੂ ਕਹਿਣ ਲੱਗ ਗਏ ਜੇਲ੍ਹ ਵਾਲੀਆਂ ਦੇ, ਅਤੇ ਉਹ ਕਹਿੰਦੀਆਂ ਇਹਨਾਂ 'ਚ ਪਤਾ ਨਹੀਂ ਕੀ ਭਰਿਆ ਆਖੇ, ਇੱਕ ਐਸੀ ਕੌਮ ਆ ਇਹਨਾਂ ਦਾ ਕੁਛ ਵੀ ਨਹੀਂ ਹੁੰਦਾ ਆਖੇ, ਅਤੇ ਚਲੋ ਛੇਤੀ ਟਾਈਮ ਹੋ ਗਿਆ ਅਤੇ ਸਾਨੂੰ ਲੈ ਗਏ ਫਿਰ ਗੱਡੀ, ਉਹਨਾਂ ਦੀ ਮੋਹਰੇ ਗੱਡੀ ਸਾਡੀ ਪਿੱਛੇ ਸੀ ਖੇਤਾਂ 'ਚ ਲਪੇਟ ਕੇ ਤਾਂ ਪਾਏ ਸੀ ਇੱਕ ਗੱਡੀ 'ਚ ਅਤੇ ਗੱਡੀ ਲੈ ਗਏ ਜੇਲ੍ਹ ਤੋਂ 4 ਕਿਲੋਮੀਟਰ ਦੂਰ ਅਤੇ ਉੱਥੇ ਸੜਕ 'ਤੇ ਲਾ ਦਿੱਤੀ ਜਾ ਕੇ
ਤੇ ਪ੍ਰਧਾਨ ਸਾਹਿਬ ਨਾਲ ਗਏ, ਪੰਜ ਪਿਆਰੇ ਨਾਲ ਗਏ, ਕੰਘੇ ਕਿਰਪਾਨਾਂ ਅੰਮ੍ਰਿਤ ਕਛਹਿਰੇ ਸਾਰੇ ਬਾਤਰ ਜਾਲ ਸਾਰਾ ਕੁਛ ਲਗਾਏ, ਕਿਲੋ ਕਿਲੋ ਦਹੀਂ ਲਗਾਏ, ਕਿਲੋ ਕਿਲੋ ਘੇ ਲਗਾਏ ਤੇ ਗੱਡੀ ਸੜਕ 'ਤੇ ਲਾ ਤੀ ਤੇ ਕਹਿੰਦੇ ਸੜਕ 'ਤੇ ਲਾ ਕੇ ਤਾਂ ਸੜਕ ਬਣਾ ਕੇ ਉੱਥੇ ਇੱਟਾਂ ਰੋੜੇ ਬੁੱਝੇ ਉੱਤੇ ਜਹਾਜ ਵੀ ਫਿਰਦਾ ਸੀ, ਪੁਲਿਸ ਵੀ ਬਹੁਤ ਸੀ ਤੇ ਗੱਡੀ ਉੱਥੇ ਲਾ ਤੀ ਤਾਂ ਕਹਿੰਦੇ ਉਹ ਕੱਪੜੇ ਵਿਛਾ ਕੇ ਤਾਂ ਇੱਦਾਂ ਬਰੋਬਰ ਬਰੋਬਰ ਪਾ ਤੇ ਦੋਨਾਂ ਨੂੰ ਤੇ ਕਹਿੰਦੇ ਉਹਨਾਂ ਨੇ ਆਖਿਆ ਵੀ ਸਾਡੀਆਂ ਖੀਰ ਦੇ ਵੇਲੇ ਮਾਵਾਂ ਨਾਲ ਆਉਣਗੀਆਂ ਤੇ ਕਹਿੰਦੇ ਮਾਤਾ ਜੀ ਸਾਨੂੰ ਪੁੱਛ ਲੈਣਾਗੇ, ਮਾਤਾ ਜੀ ਪਹਿਲਾਂ ਤੁਸੀਂ ਚਲੋ ਤੇ ਬੀਬੀਆਂ ਸ਼ਬਦ ਗਾਈ ਜਾਂਦੀਆਂ ਜਿਹੜੀਆਂ ਗੱਡੀ 'ਚ ਬੈਠੀਆਂ ਉਹ ਜੰਮੂ ਤੋਂ ਆਈਆਂ ਤੇ ਸਾਨੂੰ ਲੈ ਗਏ, ਕਹਿੰਦੇ ਵੀ ਮਾਤਾ ਜੀ ਵੀ ਕਿਲੋ ਕਿਲੋ ਦਹੀਂ ਦੋਨਾਂ ਵੀਰਾਂ 'ਤੇ ਮਲ ਦੇਵੋ, ਪਹਿਲਾਂ ਸੁਖਦੇਵ ਨੂੰ ਨਲਾਵੋ, ਇਹਦਾ ਵੀਰ ਹੈ ਨਹੀਂ ਅਤੇ ਇਹਦਾ ਨਾਂ ਰੱਖਿਆ ਜਿੰਨੇ ਨੇ ਹੀਰਾ ਅਤੇ ਇਹਨੂੰ ਹੀਰੇ ਨੂੰ ਨਲਾਵੋ ਅਤੇ ਫਿਰ ਜਿੰਦੇ ਨੂੰ ਨਲਾਇਓ, ਇਹਨੂੰ ਵੱਡਾ ਬਣਾਇਆ ਗਿਆ। ਫਿਰ ਅਸੀਂ ਦੋਨਾਂ ਜਣੀਆਂ ਨੇ ਸਤਨਾਮ ਵਾਹਿਗੁਰੂ ਕਰਦੀਆਂ ਨੇ ਅਸੀਂ ਕੱਪੜੇ ਤਾਰੇ ਸੁੱਖੇ ਦੇ ਅਤੇ ਜਿਹੜੇ ਇੱਦਾਂ ਗੋਡੇ ਇੱਦਾਂ ਪਸਾਰਿਓ ਸੀ ਤਾਂ ਇੱਦਾਂ ਗੋਡੇ ਅਸੀਂ ਖੜ੍ਹੇ ਕਰੇ ਤਾਂ ਐਂ ਗੋਡੇ ਖੜ੍ਹੇ ਹੋ ਗਏ ਅਤੇ ਫਿਰ ਉਹਦੇ ਕੱਪੜੇ ਤਾਰੇ, ਉਹਦੇ ਕਿਲੋ ਦਹੀਂ ਮਲ ਕੇ ਉਹਨੂੰ ਪਾਛੇ ਕੱਪੜਾ ਪਛਾ ਕੇ ਪਾਤਾ, ਫਿਰ ਜਿੰਦੇ ਦੇ ਕੱਪੜੇ ਤਾਰੇ ਤਾਂ ਉਹਨੂੰ ਨਹਾਤਾ ਤਾਂ ਫਿਰ ਕਹਿੰਦੇ ਭਈ ਉਹਨਾਂ ਨੂੰ ਕਿਹਾ ਸਾਨੂੰ ਐਨ ਗੋਲ ਪੱਗਾਂ ਬੰਨ੍ਹ ਕੇ ਸਾਡੇ ਚੰਗੀ ਤਰ੍ਹਾਂ ਸਜਾ ਕੇ ਅਤੇ ਸਾਡੀ ਮੁੱਛ ਤਾਂ ਨੂੰ ਖੜ੍ਹੀ ਕਰ ਦਿਓ ਅਤੇ ਸਾਡੇ ਸਿੱਖਾਂ ਨੂੰ ਕਿਹੋ ਜੇ ਤੁਸੀਂ ਬਚਣਾ ਤਾਂ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ, ਉਹ ਉਦੋਂ ਆਖਿਆ ਜਦੋਂ ਮੁਲਾਕਾਤ ਕਰੀਏ। ਹਾਂ ਅਤੇ ਫਿਰ ਕਹਿੰਦੇ ਲੈ ਉਹ ਜਿਹੜੀਆਂ ਕੋਈ ਭੈਣਾਂ ਭਰਜਾਈਆਂ ਜਿਹੜੇ ਹੋ ਰਿਹਾ ਉਹਨਾਂ ਨੂੰ ਦਰਸ਼ਨ ਕਰਾ ਲਓ, ਫਿਰ ਸਾਨੂੰ ਗੱਡੀ 'ਚ ਬਾਲ ਗਏ, ਫਿਰ ਇਹਨਾਂ ਨੂੰ ਲੈ ਗਏ ਅਤੇ ਜਗ੍ਹਾ ਬਣਾਈ ਸੀ ਤਿੰਨ ਥੈ, ਕਹਿੰਦੇ ਪਤਾ ਨਾ ਲੱਗੇ ਛਿਚਕਾਰ ਕਿੱਥੇ ਆ, ਗਦਰ ਮਾਰ ਜਾਊਗਾ ਆਖੇ ਅਤੇ ਫਿਰ ਉੱਥੋਂ ਮੁਲਾਕਾਤ ਕਰਾ ਕੇ ਉੱਥੋਂ ਚੱਕ ਕੇ ਮੁਲਾ ਨਦੀ ਦੇ ਕਿਨਾਰੇ 'ਤੇ ਕੁਮਾਰ ਦਾ ਕਿੱਲਾ ਸੀਗਾ, ਉੱਥੋਂ ਕੁਮਾਰ ਦੇ ਕਿੱਲੇ ਦੀ ਗੁੱਠ ਵੱਢੀ, ਗੁੱਠ ਵੱਢ ਕੇ ਤਾਂ ਉੱਥੇ ਬਰੋਬਰ ਬਰੋਬਰ 'ਤੇ ਪਾ ਤੇ ਪਾ ਤੇ ਤਾਂ ਪ੍ਰਧਾਨ ਸਾਹਿਬ ਨੂੰ ਕਹਿੰਦਾ ਕਰ ਅਰਦਾਸ ਅਗੇ, ਪ੍ਰਧਾਨ ਸਾਹਿਬ ਅਰਦਾਸ ਕਰਨ ਲੱਗ ਗਿਆ, ਹੁਣ ਬਹੁਤ ਬਾਹਲੀ ਪੂਰੀ ਅਰਦਾਸ ਕਰੀ, ਉਹ ਕਹਿੰਦੇ ਵੀ ਛੇਤੀ ਕਰੋ ਟਾਈਮ ਹੋਈ ਜਾਂਦਾ, ਕਹਿੰਦਾ ਆਖੇ ਇਹ ਅਰਦਾਸ ਸਿੰਘਾਂ ਦੀ ਪੂਰੀ ਹੋਊਗੀ, ਇਹਨੇ ਮੁਰੱਬੇ ਨਹੀਂ ਲੈਣੇ ਸੀ, ਇੱਥੇ ਗੁਰੂ ਘਰ ਦੀ ਕੁਰਬਾਨੀ ਦਿੱਤੀ ਆ ਅਤੇ ਅਰਦਾਸ ਪੂਰੀ ਕਰਾਂਗੇ, ਅਰਦਾਸ ਵਧੇ ਲਿਆਏ ਆ, ਇਹਨੇ ਕੋਈ ਮੁਰੱਬੇ ਨਹੀਂ ਲੈਣ ਆਏ ਇੱਥੇ ਅਤੇ ਅਰਦਾਸ ਪ੍ਰਧਾਨ ਸਾਹਿਬ ਨੇ ਪੂਰੀ ਕਰੀ, ਕਹਿੰਦੇ ਉਹਦਾ ਅਗਨ ਪੇਟ ਪਿਤਾ ਜੀ ਉਹਨੂੰ ਕਰ ਦੇਵੇ ਤਾਂ ਉਹਦਾ ਅਗਨ ਪੇਟ ਉਹਨੂੰ ਕਰ ਦੇਵੇ ਅਤੇ ਮੁੜ ਕੇ ਗੱਡੀ 'ਚ ਲਾਇਆ। ਜਦੋਂ ਲੈ ਕੇ ਆ ਗਏ ਅਤੇ ਆਉਂਦਿਆਂ ਨੂੰ ਸਿੱਖ ਸਿੱਖਣੀਆਂ ਇਕੱਠੇ ਹੋ ਗਏ, ਬਹੁਤ ਮਠਿਆਈਆਂ ਦੁੱਧ ਲੈ ਕੇ ਆ ਗਏ ਅਤੇ ਬਾਬੇ ਜੀ ਦਾ ਫੋਨ ਆ ਗਿਆ ਠਾਕਰ ਸਿੰਘ ਦਾ ਮੇਟੇ ਤੋਂ, ਕਹਿੰਦੇ ਮਾਤਾ ਜੀ ਸਾਨੂੰ ਚੜ੍ਹਦੀ ਕਲਾ ਦੀ ਵਧਾਈ ਹੋਵੇ, ਇਹਨਾਂ ਦਾ ਖੰਡ ਪਾਠ ਰੱਖਿਆ ਗਿਆ ਅਤੇ ਆਪਣੇ ਸਿੰਘ ਸੱਚਖੰਡ 'ਚ ਪਹੁੰਚ ਗਏ ਆ, ਮਹਾਰਾਜ ਦੀ ਗੋਦ 'ਚ ਜਾ ਕੇ ਬਰਾਜ ਗਏ ਆ ਅਤੇ ਮੁੜ ਕੇ ਹੋਰ ਸਾਰੇ ਸਿੱਖ ਸਿੱਖਣੀਆਂ ਇਕੱਠੇ ਹੋ ਗਏ, ਵਧਾਈ ਦੇਣ ਲੱਗ ਗਏ ਅਤੇ ਜਿਹੜੇ ਅਖਬਾਰਾਂ ਵਾਲੇ ਕਹਿੰਦੇ ਅਸੀਂ ਅਖਬਾਰ ਨਹੀਂ ਛਾਪਣ, ਅਸੀਂ ਪਹਿਲਾਂ ਤਾਂ ਕਹਿੰਦੇ ਅਸੀਂ ਫੁੱਲ ਨਹੀਂ ਦੇਣੇ ਸਾਨੂੰ ਇਹਨਾਂ ਨੇ ਅਤੇ ਅਸੀਂ ਗਏ ਫੁੱਲ ਲੈਣ, ਇਹ ਤਾਂ ਗਏ ਨਹੀਂ, ਮੈਨੂੰ ਨਾਲ ਲੈ ਕੇ ਗਏ, ਜਿੰਦੇ ਦੀ ਮਾਂ ਨੂੰ ਲੈ ਕੇ ਗਏ ਕਿ ਜਿੰਦੇ ਦੀ ਭਰਾ ਨੂੰ ਲੈ ਗਏ, ਅਸੀਂ ਗਏ ਫੁੱਲ ਲੈਣ ਅਤੇ ਅਸੀਂ ਕਿਹਾ ਸਾਨੂੰ ਉਹਨਾਂ ਦੇ ਫੁੱਲ ਦੇਵੋ, ਉਹਨਾਂ ਨੇ ਬਾਬਿਆਂ ਨੇ ਗੁਸਲੀਆਂ ਸਮਾਈਆਂ ਅਸੀਂ ਉੱਦਾਂ ਅਤੇ ਉਹਨੇ ਸਾਨੂੰ ਕਹਿ ਦਿੱਤਾ ਸੀਗਾ, ਕਹਿੰਦਾ ਅੱਬਾ ਤਾਂ ਸਾਨੂੰ ਫੁੱਲ ਦੇਣੇ ਨਹੀਂ ਉਹਨਾਂ ਨੇ, ਜੇ ਦਿੱਤੇ ਤਾਂ ਤੁਸੀਂ ਇਕੱਲੇ ਇਕੱਲੇ ਨਾ ਘਰਾਂ ਨੂੰ ਜਾਇਓ, ਇਕੱਠੇ ਹੋ ਕੇ ਕੀਰਤਨਪੁਰ ਫੁੱਲ ਪਾ ਕੇ ਫਿਰ ਆਪਦੇ ਆਪਦੇ ਘਰਾਂ ਜਾਇਓ, ਫਿਰ ਜਾਇਓ ਅਤੇ ਫਿਰ ਕੁਛ ਵੀ ਲੈ ਗਿਆ ਸਾਨੂੰ ਅਤੇ ਅਸੀਂ ਕਿਹਾ ਵੀ ਸਾਨੂੰ ਤੁਸੀਂ ਫੁੱਲ ਦੇਵੋ, ਕਹਿੰਦੇ ਦੇਵਾਂਗੇ ਦੇਵਾਂਗੇ, ਦੋ ਘੰਟੇ ਲਾ ਤੇ ਉਹਨਾਂ ਨੇ ਪਾਈ ਪਕਾਈ ਕਰਦੇ ਰਹੇ ਅਤੇ ਕਹਿੰਦੇ ਫਿਰ ਮਗਰਾਂ ਨੇ ਕੀ ਕਹਿਤਾ, ਕਹਿੰਦੇ ਮਾਤਾ ਜੀ ਵੀ ਦਿੱਲੀ ਦੀ ਸੈਂਟਰ ਦਾ ਆਰਡਰ ਆ ਗਿਆ ਵੀ ਇਹਨਾਂ ਨੂੰ ਫੁੱਲ ਨਹੀਂ ਦੇਣੇ, ਗਦਰ ਮਾਰ ਜੂਗਾ, ਦੁਨੀਆ ਬਹੁਤ ਬੈਠੀ ਹੈ ਦਿੱਲੀ ਫੁੱਲ ਲੈਣੇ ਵਾਲੀ ਦੇਖਣੇ ਵਾਲੀ ਦਰਸ਼ਨ ਕਰਨੇ ਵਾਲੀ ਅਤੇ ਗਦਰ ਮਾਰ ਜੂਗਾ, ਅਸੀਂ ਤਾਂ ਮੁਲਾ ਨਦੀ ਦੇ ਵਿੱਚ 12 ਵਜੇ ਸਾਰਾ ਕੁਛ ਗੱਡੀ ਦੇ ਉੱਤੇ ਪਾ ਕੇ ਜਲ ਵਿਵਾਹ ਕਰ ਦਿੱਤਾ, ਨਹੀਂ ਦਿੱਤੀ, ਅਸੀਂ ਆ ਗਏ ਫਿਰ ਅਖਬਾਰਾਂ ਵਾਲੇ ਕਹਿੰਦੇ ਅਖਬਾਰ ਨਹੀਂ ਛਾਪਣ ਦੇਣੀ, ਫੋਟੋ ਵਾਲੇ ਕਹਿੰਦੇ ਫੋਟੋ ਨਹੀਂ ਖਿੱਚਣ ਦੇਣੀ, ਉਹ ਕਹਿੰਦੇ ਕਿੱਦਾਂ ਨਹੀਂ ਖਿੱਚਣ ਦੇਣੀ, ਤੁਸੀਂ ਕਿੱਦਾਂ ਨਹੀਂ ਖਿੱਚਣ ਦੇਣੀਆਂ,
ਤੇ ਵੱਡਾ ਸਾਰਾ ਕਮਰਾ ਸਰਾ ਉੱਥੇ ਛਿੱਕ ਛਿੱਕੀਆਂ ਇਕੱਠੇ ਹੋਏ ਸੀਗੇ ਉੱਥੇ ਅਖਬਾਰ ਵੀ ਛਾਪ ਦਿੱਤੀ ਤੇ ਫੋਟੋ ਵੀ ਖਿਚਾ ਲਈਆਂ ਅਸੀਂ ਦੋਵੇਂ ਮਾਵਾਂ ਇੱਕ ਇੱਕ ਡੱਬਾ ਬਰਫੀ ਜਿਹਾ ਲਿਆਏ ਆ ਬਰਫੀ ਦੋ ਜਣੀਆਂ ਵੰਡੀ ਜਾਂਦੀਆਂ ਤਾਂ ਉਹ ਸਾਡੀ ਫੋਟੋ ਖਿੱਚੀ ਜਾਂਦੇ ਆ ਤੇ ਅਖਬਾਰ ਛਾਪ ਦਿੱਤੀ ਆ ਤਾਂ ਬਿਆਨ ਲੈ ਲੈ ਕਹਿੰਦੇ ਵੀ ਜਿਹਨੇ ਤਾਂ ਹੁਣ ਜਾਣਾ ਜਹਾਜ਼ ਹੁਣੇ ਚੜ੍ਹਨਾ ਅੱਜ ਹੀ ਤੇ ਚਲੋ ਤੇ ਗੱਡੀ 'ਚ ਅਸੀਂ ਸਾਡਾ ਪ੍ਰਾਹੁਣਾ ਜੀਪ 'ਤੇ ਸਮਾਨ ਸਾਰਾ ਉਹਦਾ ਲੱਦ ਲਿਆ ਸੀ ਜਿੰਨਾ ਸਾਰਾ ਸਮਾਨ ਸਾਰਾ ਦੇ ਤਾ ਉਹਨਾਂ ਨੇ ਜਿੰਨਾ ਵੀ ਛਾਪਣ ਦਾ ਜਿੰਨੇ ਸੀ ਤੇ ਜਿਹਨੇ ਗੱਡੀ ਜਾਣਾ ਤਾਂ ਉਹ ਗੱਡੀ ਜਾਵੇ ਉਹਨੂੰ ਫਿਰ 8,000 ਰੁਪਈਆ ਦਊਗੇ ਜਿਹਨਾਂ ਨੇ ਗੱਡੀ ਜਾਣਾ ਤੇ ਕੱਲ੍ਹ ਨੂੰ ਅੱਧੇ ਜਣੇ ਰਹੋ ਤਾਂ ਉਹਨਾਂ ਦੀ ਜਿਹੜਾ ਖੰਡ ਪਾਠ ਦਾ ਭੋਗ ਆ ਉਹ ਪਾ ਕੇ ਤਾਂ ਗੱਡੀ 'ਚ ਜਾਇਓ ਤੇ ਨਾਲੇ ਪੱਖੇ ਪੱਖੇ ਫਿਰ ਚੜ੍ਹਾ ਗਏ ਹੋ ਫਿਰ ਇੱਥੇ ਆ ਗਏ ਸਾਰੇ ਇੱਥੇ ਥੋੜ੍ਹੇ ਜਿਹੇ ਸਾਡੇ ਘਰੇ ਕੋਈ ਨਹੀਂ ਸੀਗਾ ਥੋੜ੍ਹੇ ਜਿਹੇ ਦੋ ਕੁ ਰਿਸ਼ਤੇਦਾਰ ਸੀਗੇ ਬਸ ਬੜੀਆਂ ਬੜੀਆਂ ਤੇ ਇੱਥੇ ਆ ਗਏ ਫਿਰ ਜਹਾਜ਼ 'ਤੇ ਤੇ ਜਿਹੜੇ ਦੂਜੇ ਜਿੰਦੇ ਦੇ ਘਰ ਸਾਡੇ ਨਾਲ ਅੱਧੇ ਸਾਡੇ ਨਾਲ ਆ ਗਏ ਅੱਧੇ ਗੱਡੀ 'ਤੇ ਆਏ ਭੋਗ ਪਾ ਕੇ ਪੱਖੇ ਪੁੱਖੇ ਚੜ੍ਹਾ ਕੇ ਫਿਰ ਆਏ ਤੇ ਜਦੋਂ ਅਸੀਂ ਘਰੇ ਆਏ ਤੇ ਅਸੀਂ ਕਹਿੰਦੇ ਵੀ ਤੁਸੀਂ ਬਾਟੇ ਜਿੱਥੇ ਗੱਡੀ ਇਕੱਠੀ ਖੜ੍ਹੀ ਹੋਵੇ ਉੱਥੋਂ ਪੁਲਿਸ ਦੀ ਗੱਡੀ ਲਿਆਈ ਨਾ ਉਰੇ ਆਣ ਕੇ ਫਿਰ ਅਤੇ ਉੱਥੇ ਦੁਨੀਆ ਇਕੱਠੀ ਹੋ ਜਾਵੇ ਆਖੇ ਅੱਛੀ ਸਾਡਾ ਪਰਿਵਾਰ ਆਇਆ ਇਹਨਾਂ ਨੂੰ ਦਰਸ਼ਨ ਕਰੋ ਸਾਰੀ ਗੱਡੀ ਨੂੰ ਘੇਰਾ ਪਾ ਲੈਣਾ ਫਿਰ ਖੜ੍ਹੀ ਜਾਣੀ ਉੱਥੇ ਫਿਰ ਗਾਂਹ ਆਉਣੀ ਸ਼ਹਿਰ ਫਿਰ ਖੜ੍ਹੀ ਕਰ ਦੇਣੀ ਫਿਰ ਸ਼ਹਿਰ ਆਉਣਾ ਫਿਰ ਖੜ੍ਹੀ ਕਰ ਦੇਣੀ ਅਤੇ ਫਿਰ ਅਸੀਂ ਉੱਥੇ ਆ ਕੇ ਪਹੁੰਚੇ ਅਤੇ ਫਿਰ ਸਾਨੂੰ ਤਾਂ ਉਹ ਜਿਹੜਾ ਖਾਲਾ ਨਾ ਉੱਥੇ ਅਸੀਂ ਛੇਤੇ ਸਮਾਨ ਚੱਕਿਆ ਸੀਗਾ ਅਤੇ ਵਾਹਿਗੁਰੂ ਕਰਦੇ ਆਉਂਦੇ ਸੀਗੇ ਘਰ ਸਾਡੇ ਸਾਨੂੰ ਉੱਥੇ ਅੱਡੇ 'ਤੇ ਲਾ ਤਾ ਅਤੇ ਅਸੀਂ ਇਹਨਾਂ ਦੇ ਘਰੇ ਨਹੀਂ ਜਾਣਾ ਸਾਨੂੰ ਡਰ ਲੱਗਦਾ ਉਹ ਕਹਿੰਦੇ ਉਹ ਤਾਂ ਸ਼ਹੀਦ ਹੋ ਗਏ ਤਾਂ ਸਾਨੂੰ ਇਹਨਾਂ ਦਾ ਕਾਹਦਾ ਡਰ ਲੱਗਦੇ ਤਾਂ ਘਰੇ ਜਾਣਗੇ ਘਰਦੇ ਜਾਣਗੇ ਅਤੇ ਡਰ ਕਾਹਦਾ ਚੰਗਾ ਲਾ ਦਿਓ ਫਿਰ ਸਾਨੂੰ ਉੱਥੇ ਲਾ ਕੇ ਚੱਲ ਗਏ ਆਹ ਪੁੱਛ ਲਾ ਬੁੜੀਆਂ ਬੈਠੀਆਂ ਆਹ ਵੀ ਸੀਗੀ ਬੈਠੀ ਇਹ ਸਾਰੇ ਇੱਥੇ ਬੈਠੇ ਵੀ ਉਹ ਕਿੱਦਾਂ ਕਰਾਂਗੇ ਵੀ ਰੋਣਗੇ ਕੀ ਕਰਨਗੇ ਅਤੇ ਉਹਨੇ ਪਹਿਲਾਂ ਕਹਿ ਦਿੱਤਾ ਸੀ ਬੰਦਾ ਖੜ੍ਹਾ ਕਰ ਦਿਓ ਬੂਹੇ 'ਚ ਕੋਈ ਬੁੜੀ ਛੱਡ ਜਾਂਦੇ ਇਹਨੂੰ ਰੋਵੇ ਅਤੇ ਬੰਦਾ ਖੜ੍ਹਾ ਕਰ ਦਿੱਤਾ ਵੀ ਕੋਈ ਬੁੜੀ ਨਾ ਰੋਵੇ ਫਿਰ ਚੁੱਪ ਕਰ ਗਈ ਅਤੇ ਸਮਾਨ ਲਾ ਕੇ ਅੰਦਰ ਰੱਖ ਦਿੱਤਾ ਕੋਈ ਸੁੱਥ ਮੁੜ ਗਈ ਪੁਲਸਾ ਹੀ ਨਹੀਂ ਕਦੇ ਜਾ ਚੁੱਕੇ ਤਾਂ ਜਿੰਦਾ ਹੈਗੇ ਆ ਕਹਿੰਦੇ ਅਜਕੇ ਹੈਗੇ ਆ ਫਿਰ ਲੱਜ ਲਓ ਦੁੱਖ ਵੀ ਨਹੀਂ ਫਿਰ ਆ ਗਈ ਇੱਕ ਵਾਰੀ ਅਸੀਂ ਕਿਹਾ ਹੈਗੇ ਆ ਤਾਂ ਲੱਭ ਲਿਆਵੋ ਸਾਨੂੰ ਕੀ ਪਤਾ ਕਿੱਥੇ ਆ ਲਿਆਓ ਫਿਰ ਜੇ ਹੈਗੇ ਆ ਤਾਂ ਕਹਿੰਦੇ ਹੈਗੇ ਆ ਫਿਰ ਤੇ ਲਿਆਓ ਫਿਰ ਕਹਿੰਦੇ ਨਹੀਂ ਮਾਤਾ ਉਹ ਤਾਂ ਸਦਾ ਹੀ ਜੀਂਦੇ ਆ ਉਹ ਕਿੱਥੇ ਗਏ ਆ ਉਹ ਇੱਥੇ ਹੀ ਆ ਇੱਥੇ ਫਿਰਦੇ ਆ ਸਦਾ ਹੀ ਜੀਂਦੇ ਆ ਫਿਰ ਜਾ ਕਹਿਣ ਲੱਗ ਹਾਂ ਪਹਿਲੇ ਇੱਦਾਂ ਡਰਾਈ ਆ ਹੈਗੇ ਆ ਸੋ ਬਿਲਕੁਲ ਇਹ ਸਨ ਮਾਤਾ ਸੁਰਜੀਤ ਕੌਰ ਸ਼ਹੀਦ ਭਾਈ ਸੁਖਦੇਵ ਸਿੰਘ ਸੁੱਖਾ ਹੋਰਾਂ ਦੇ ਮਾਤਾ ਜੀ ਅਤੇ ਨਾਲ ਉਹਨਾਂ ਦੇ ਪਿਤਾ ਜੀ ਸਰਦਾਰ ਮਹਿੰਗਾ ਸਿੰਘ ਜਿਨ੍ਹਾਂ ਨੇ ਉਹਨਾਂ ਦੀ ਪੂਰੀ ਜਿਹੜਾ ਪਹਿਲਾ ਜੀਵਨ ਸੀਗਾ ਉਸ ਦੀ ਗੱਲਬਾਤ ਦੱਸੀ ਫਿਰ ਬਾਅਦ ਦੇ ਵਿੱਚ ਉਹਨਾਂ ਨੇ ਕਿਹਨਾਂ ਕਿਹਨਾਂ ਨੂੰ ਸੋਧਾ ਲਾਇਆ ਉਹ ਚੀਜ਼ਾਂ ਦਾ ਜ਼ਿਕਰ ਕੀਤਾ ਅਤੇ ਉਸ ਤੋਂ ਬਾਅਦ ਦੇ ਵਿੱਚ ਜਦ ਫਾਂਸੀ ਹੋਈ ਪਰਿਵਾਰ ਉੱਥੇ ਪਹੁੰਚਿਆ ਮਿਲਣ ਵਾਸਤੇ ਪਹੁੰਚਿਆ ਫਿਰ ਪਰਿਵਾਰ ਵਾਪਸ ਜਿਹੜਾ ਆ ਉਹ ਘਰ ਪਹੁੰਚਿਆ ਉੱਥੋਂ ਤੱਕ ਦੀ ਪੂਰੀ ਜਿਹੜੀ ਗੱਲਬਾਤ ਆ ਅਸੀਂ ਸ਼ਹੀਦ ਮਹਾਨ ਸ਼ਹੀਦ ਭਾਈ ਸੁਖਦੇਵ ਸਿੰਘ ਸੁੱਖਾ ਹੋਰਾਂ ਦੇ ਮਾਤਾ ਪਿਤਾ ਹੋਰਾਂ ਤੋਂ ਸੁਣੀ ਅੱਜ ਅਸੀਂ ਉਹਨਾਂ ਦੇ ਪਿੰਡ ਪਹੁੰਚੇ ਸੀਗੇ ਉਹਨਾਂ ਦੇ ਘਰ ਉਹਨਾਂ ਦੇ 9 ਅਕਤੂਬਰ ਨੂੰ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਉਸ ਸੰਬੰਧ ਦੇ ਵਿੱਚ ਪਰਿਵਾਰ ਦੇ ਵੱਲੋਂ ਅਖੰਡ ਪਾਠ ਸਾਹਿਬ ਵੀ ਆਰੰਭ ਕਰਵਾਇਆ ਗਿਆ ਹੈ ਅਤੇ 9 ਤਰੀਕ ਨੂੰ ਇੱਕ ਸ਼ਹੀਦੀ ਦਿਹਾੜੇ ਦੇ ਸੰਬੰਧ ਦੇ ਵਿੱਚ ਵਿਸ਼ਾਲ ਪ੍ਰੋਗਰਾਮ ਜਿਹੜਾ ਆ ਉਹ ਵੀ ਇੱਥੇ ਕੀਤਾ ਜਾਵੇਗਾ ਜਿਸ ਦੇ ਵਿੱਚ ਵੱਖ ਵੱਖ ਰਾਗੀ ਢਾਡੀ ਅਤੇ ਹੋਰ ਵੀ ਧਾਰਮਿਕ ਜਥੇ ਜਿਹੜੇ ਆ ਉਹ ਪਹੁੰਚ ਰਹੇ ਆ ਸੋ ਅਸੀਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੀ ਜ਼ਰੂਰ ਜਿਹੜਾ ਵੀ ਕੋਈ ਸਿੱਖ ਆ ਸਕਦਾ ਹੈ ਸੰਗਤ ਦੇ ਰੂਪ ਦੇ ਵਿੱਚ ਉਹ ਜ਼ਰੂਰ ਹਾਜ਼ਰੀ ਭਰੇ ਸੋ ਪ੍ਰੋਗਰਾਮ ਸਿੰਘ ਸੂਰਮੇ ਦੇ ਵਿੱਚ ਅੱਜ ਅਸੀਂ ਇੱਕ ਸਿੰਘ ਸੂਰਮੇ ਸ਼ਹੀਦ ਭਾਈ ਸੁਖਦੇਵ ਸਿੰਘ ਹੋਰਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਦੇ ਜੀਵਨ ਦੇ ਸੰਬੰਧ ਦੇ ਵਿੱਚ ਸਿੱਖ ਸੰਗਤਾਂ ਤੱਕ ਸਮੁੱਚੀ ਜਾਣਕਾਰੀ ਪਹੁੰਚਾਈ ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਅਤੇ ਇੱਥੇ ਬੁਲਾਉਂਦੇ ਹਾਂ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੱਲੇ ਦੋਵੇਂ ਆਉਣੇ ਸੂਰਮੇ ਚੱਲੇ ਦੋ